वाहिगुरु। गुरु रूप गुरु खालसा सतसंग जी, दूरों नेड़ों चल के सतगुरों के पावन पुत्र दरबार विच पहुंचे हो। नमस्कार करके भाइयां वाले पासे भाई अते माइया बीबिया जिहड़ियां शब्द विच बोलदियां उन्हां नूं बेनती, इत्थे नेड़े आके बैठ जाओ। तीजे हिस्से विच माइया बीबिया शब्द विच बोलिया करो, क्योंकि ये जबान की जिहड़ी पवित्रता है, नाम कहत गोबिंद का सूची पही रसना। जवान सुची ते पवित्र हुंदी है बाणी पढ़ के नाम जप के। इस करके सारे शब्द विच बोल के अपनी रसना पवित्र कर दे रहा करो। अमृत गुर ते पाया सो अमृत गुर ते पाया, अमृत गुर ते पाया, अमृत गुर ते पाया, अमृत गुर ते पाया सो अमृत गुर ते पाया, अमृत गुर ते पाया जी सो अमृत गुर ते पाया। अमृत गुर ते सुर नर मुन जन अमृत खोजदे, अमृत गुर ते पाया, सुर नर मुन जन अमृत खोजदे, अमृत गुर ते पाया, अमृत गुर ते पाया जी सो अमृत गुर ते, अमृत गुर ते पाया, अमृत गुर ते पाया, सुर नर मुन जन अमृत खोज दे, सो अमृत गुर ते पाया, पाया अमृत गुर कृपा कीनी, सच्चा मन वसाया जी जंत सब तुद पाए, इक वेख परसन आया लब लोभ हंकार चूका, सतगुरु भला पाया कह नानक जिसनु आप तुठा, तिने अमृत गुर ते पाया, पीवो पहुल खंडे तार होवे जन्म सुहेला,
ਪਹੁਲ ਖੰਡੇ ਤਾਰ ਹੋਵੇ ਜਨਮ ਸੁਹੇਲਾ ਜੀਵੋ ਪਹੁਲ ਹੋਵੇ ਜਨਮ ਸਹਿਲਾ ਹੋਵੇ ਜਨਮ ਸਹਿਲਾ ਜਨਮ ਸਹਿਲਾ ਹੋਵੇ ਜਨਮ ਸਹਿਲਾ ਹੋਵੇ ਜਨਮ ਸਹਿਲਾ ਜਨਮ ਤੇਰਾ ਜਨਮ ਸਹਿਲਾ ਹੋਵੇ ਜਨਮ ਸਹਿਲਾ ਹੋਵੇ ਜਨਮ ਜੀਵ ਪਹੁਲ ਖੰਡੇ ਤਾਰ ਹੋਵੇ ਜੀਵ ਪਹੁਲ ਖੰਡੇ ਤਾਰ ਹੋਵੇ ਜਨਮ ਸੁਹੇਲਾ ਜੀਵ ਪਹੁਲ ਖੰਡੇ ਤਾਰ ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ ਨਾਨਕ ਨਿਰਭਉ ਨਿਰੰਕਾਰ ਨਾਨਕ ਨਿਰਭਉ ਨਿਰੰਕਾਰ ਸਦਾ ਖੇਲਾ ਗੁਰ ਸਿਮਰ ਮਨਾਈ ਕਾਲਕਾ ਸਿਮਰ ਮਨਾਈ ਕਾਲਕਾ ਖੰਡ ਕੀ ਬੇਲਾ ਪੀਵ ਪਹੁਲ ਖੰਡ ਤਾਰ ਜਨਮ ਸਹਿਲਾ ਗੁਰ ਸੰਗਤ ਕੀਨੀ ਖਾਲਸਾ ਕੀ ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹੇਲਾ ਵਾਹ ਵਾਹ ਗੋਬਿੰਦ ਸਿੰਘ ਗੋਬਿੰਦ ਸਿੰਘ ਆਪੇ ਗੁਰ ਚੇਲਾ ਹਰ ਸੱਚੇ ਤੰਤਰ ਜਾਇਆ ਪਰਮ ਸਤਿਕਾਰਿਓ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਹਿਬ ਸਿੰਘ ਜੀ ਦੂਰੋਂ ਨੇੜਿਓਂ ਚੱਲ ਕੇ
मन विच शरदा ते प्रेम लैके हजरा हजूर जहरा जहूर सर्व कला भरपूर बाणी के बोहित गुरुआं दा गुरु धन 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 गुरु ग्रंथ साहिब महाराज की पावन पवित्र हजूरी विच पहुँच के काफ़ी समय तो पहला बाबा ग्रंथी जी तो गुरमत दियां विचारां आप जी ने सरवण कीतियां उपरंत गुरबाणी का हरी जस कीर्तन सरवण करके अपने स्वास अते अपना समा लेखे विच ला रहे हो। बाकी बचदे समय नूं भी आपां सारी संगत ने रल मिल के अकाल पुरख परमात्मा की सिफत सलाह करके अते सुन के तू सच्चा साहिब सिफत सवालियो जिन कीती सो पार पया। उस परमात्मा की कोई भी सिफत सलाह करदा है संसार भवजल तो पार हो जाता है। आपां इत्थे हरकियां कथा कहानियां करन वास्ते सुनन वास्ते एकत्रित होए हां। ये वो दरबार है जिथे डर भय खत्म हो जाते हैं। तुसी जदों दरबार साहब जाओगे श्री अमृतसर साहब तुहानू मास्क ला के अंदर नहीं जान देंगे। अंदर तुहानू दरबार साहब दे मास्क ला के जाना पवेगा क्योंकि ये वो घर है दुख रोग संताप उतरे सुनी सच्ची बाणी इत्थे उतरदे ने इत्थे लगदे नहीं। सत्संग जी रब दे घर तां आ के भय खत्म हुंदे जे इत्थे भी आपां नूं डर बणिया तां फिर आपां नूं निरभउ थां कित्थे मिलेगा। सो सारी संगत अपनी रसना पवित्र करो गज बज के फतेह बुलाओ जी। वाहिगुरु जी का खालसा वाहिगुरु जी की फतेह। गुरु रूप गुरु खालसा सतसंग जी नगर रठौरा ये दो नगर ने उच्चा ते नीवा रठौरा। ऐतकी उच्चे रठौरे दुआन रखे गए है ये सांझे सारे इलाके दे दीवान ने जिथे गुरमता करके संगत रखती है उत्थी सजाए जाते हैं। फिर दीवान सारे इलाके दे ने दीवान उन्होंने ने जिन्होंने आके सुनना तो सेवा करनी है। जिहड़ा आया ही नहीं सेवा नहीं की संगत नहीं की उन्हां दा तां दीवाना नाल कोई भाव ही नहीं है। जिन्नी कोई सेवा कर गया उन्नी उन्हूं मिल जानी है ते जिन्ना संगत विच उहदा समा लंघ गया उहदा सफला हो जाणा है। दीवान उन्हां दे ने जिहड़े आ के संगत करनगे ते सेवा करनगे। तीन दीवान संगतां नूं मिले सन अज दूसरा दीवान इस पंडाल का प्रारंभ है। कल नूं इस पंडाल का अखीरला दीवान है। हर काम का कोई मकसद हुंदा है कोई सिद्धांत हुंदा है किसी प्रयोजन वास्ते हर काम किया जाता है। तुसी ज़्यादा खेती करन वाले बैठे हो मार दी हजूरी च तुसी कणक बीजी हुई है गन्ना लाया जांदा है जीरी लाई जांदी है ते कणक बीजी जांदी है सरों बीजी जांदी है।
ਤੁਸੀਂ ਕਣਕ ਬੀਜੀ ਹੈ 6 ਮਹੀਨਿਆਂ ਤੋਂ ਵੱਟਾਂ 'ਤੇ ਫਿਰ ਰਹੇ ਹੋ, ਕੋਈ ਮਕਸਦ ਹੈ ਵਿੱਚ ਤਾਂ ਹੀ ਹੈ ਨਾ। ਇਸ ਤਰ੍ਹਾਂ ਜਿਹੜੇ ਸਮਾਗਮ ਨੇ ਰੱਖੇ ਜਾਂਦੇ ਨੇ, ਇਹਨਾਂ ਦਾ ਮਕਸਦ ਹੈ, ਇੱਕੋ ਹੀ ਮਕਸਦ ਹੈ ਕਿ ਖੰਡੇ ਵੱਟ ਦਾ ਅੰਮ੍ਰਿਤ ਛਕਾਉਣਾ ਸੰਗਤ ਨੂੰ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਨਾ। ਇੱਥੇ ਠੌਰੇ ਬਹੁਤ ਸਾਲਾਂ ਤੋਂ ਦੁਆਨ ਲੱਗਦੇ ਨੇ, ਅਬਲੀਆ ਨਗਲੀ ਤੋਂ ਆਈ ਹੈ ਸੰਗਤ, ਗੰਗਾ ਤੋਂ ਪਾਰ ਤੋਂ, ਉੱਥੇ ਬਹੁਤ ਸਾਲਾਂ ਦੇ ਦੁਆਨ ਲੱਗਦੇ ਨੇ, ਹਰੇਕ ਸਾਲ ਲੱਗਦੇ ਆ। ਇੱਕੋ ਹੀ ਸਟੇਜ, ਇੱਕੋ ਹੀ ਅਪੀਲ ਕੀਤੀ ਜਾਂਦੀ ਹੈ ਸਟੇਜ ਉੱਤੇ ਕਿ ਸੰਗਤ ਵੱਧ ਤੋਂ ਵੱਧ ਅੰਮ੍ਰਿਤ ਛੱਕ ਕੇ ਗੁਰੂ ਵਾਲੇ ਬਣੋ। ਕਿਸੇ ਨੇ ਇੱਥੇ ਹੋਰ ਕੋਈ ਅਪੀਲ ਸੁਣੀ ਹੋਵੇ ਕਿਸੇ ਦੀਵਾਨ ਦੇ ਵਿੱਚ, ਤੁਹਾਡੇ ਇਲਾਕੇ ਦੇ, ਸਾਨੂੰ ਬਾਹਰਲੇ ਦੇਸ਼ਾਂ 'ਚ ਵੀ ਮਿਲਦੇ ਆ, ਅਮੈਰੀਕਾ 'ਚ, ਕੈਨੇਡਾ 'ਚ, ਉੱਥੇ ਵੀ ਉਹਨਾਂ ਨੂੰ ਪੁੱਛ ਲਿਓ ਵੀ ਇੱਥੇ ਆ ਕਿਤੇ ਨਾ ਕਿਤੇ ਡਾਲਰ ਮੰਗਦੇ ਵੀ ਸਾਨੂੰ ਲੰਗਰ ਵਾਸਤੇ ਡਾਲਰ ਦਿਓ, ਸਾਨੂੰ ਤਨ ਮਨ ਧਨ ਨਾਲ ਸੇਵਾ ਕਰੋ। ਸੰਤ ਬਾਬਾ ਈਸ਼ਵਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਨੇ 50 ਸਾਲ ਅੱਧੀ ਸਦੀ ਕੀਰਤਨ ਕਰਿਆ, ਨਰੋਲ ਕੀਰਤਨ, ਇੱਕੋ ਹੀ ਅਪੀਲ ਕੀਤੀ ਸਟੇਜ 'ਤੇ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਬਾਣੀ ਨਾਲ ਜੁੜੋ, ਬਾਣੀ ਨਾਲ ਜੁੜੋ। ਇਸ ਕਰਕੇ ਹੋਰ ਕੋਈ ਅਪੀਲ ਨਹੀਂ ਕੀਤੀ ਜਾਂਦੀ, ਇਹੀ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਸੰਗਤ ਅੰਮ੍ਰਿਤ ਛੱਕ ਕੇ ਗੁਰੂ ਵਾਲੇ ਬਣੋ। ਕੱਲ੍ਹ ਸ਼ਾਮ ਨੂੰ 3 ਵਜੇ ਇਸ ਗੁਰੂ ਘਰ ਵਿੱਚ ਅੰਮ੍ਰਿਤ ਛਕਾਇਆ ਜਾਣਾ, ਕੱਲ੍ਹ ਸ਼ਾਮ ਨੂੰ 3 ਵਜੇ। ਜਿਨ੍ਹਾਂ ਸੰਗਤਾਂ ਨੇ ਨਾਂ ਲਿਖਾਤੇ ਬਹੁਤ ਚੰਗੀ ਗੱਲ ਹੈ, ਜੇ ਨਹੀਂ ਲਿਖਾਏ ਦੀਵਾਨ ਦੀ ਸਮਾਪਤੀ ਤੋਂ ਬਾਅਦ ਲਿਖਾ ਕੇ ਜਾਇਓ। ਜੇ ਘਰ ਜਾ ਕੇ ਵੀ ਮਨ ਬਣ ਜਾਏ, ਇਹ ਨਹੀਂ ਸੋਚਣਾ ਕਿ ਮੈਂ ਨਾਮ ਨਹੀਂ ਲਿਖਾਇਆ। ਜਦੋਂ ਮਨ ਤਿਆਰ ਹੋ ਗਿਆ, ਮਨ ਮਾਨਿਆ ਤਾਂ ਉਹ ਹਰ ਜਾਣਿਆ, ਉਸੇ ਵੇਲੇ ਅੰਤਰ ਜਾਮੀ ਗੁਰੂ ਜਾਣਦਾ ਕਿ ਇਹਨੇ ਤਿਆਰੀਆਂ ਕਰ ਲਈਆਂ ਹੋਣ। ਸੱਚੇ ਪਾਤਸ਼ਾਹ ਦੇ ਰਜਿਸਟਰ ਵਿੱਚ ਤੁਹਾਡਾ ਉਸੇ ਵੇਲੇ ਨਾਮ ਲਿਖਿਆ ਜਾਣਾ। ਉਹਨਾਂ ਦਾ ਰਜਿਸਟਰ ਪੱਕਾ ਹੈ, ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ। ਉੱਥੋਂ ਕੋਈ ਇੱਥੋਂ ਤੱਕ ਕੰਪਿਊਟਰ 'ਚੋਂ ਕੱਢ ਸਕਦਾ ਹੈ, ਪਰ ਉਹਦੇ ਕੰਪਿਊਟਰ 'ਚੋਂ ਨਹੀਂ ਕੱਢਣਾ ਕਿਸੇ ਨੇ। ਇਸ ਕਰਕੇ ਵੱਧ ਤੋਂ ਵੱਧ ਸੰਗਤ ਅੰਮ੍ਰਿਤ ਛੱਕ ਕੇ ਜਨਮ ਸਫਲਾ ਕਰੋ। ਜਿਹੜਾ ਮਾਈ ਭਾਈ 5 ਪ੍ਰਾਣੀਆਂ ਨੂੰ ਪ੍ਰੇਰ ਕੇ ਲੈ ਕੇ ਆਇਆ ਗਿਆ ਅੰਮ੍ਰਿਤ ਛਕਣ ਵਾਸਤੇ, ਛਕਾਉਣ ਵਾਸਤੇ, ਉਹਦਾ ਕੱਲ੍ਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਸੰਗਤ ਦੇ ਸਾਹਮਣੇ ਸਨਮਾਨ ਕੀਤਾ ਜਾਏਗਾ, ਸਿਰ ਉਪਾਅ ਦੇ ਕੇ। ਵਿਸਾਖੀ ਦਾ ਦਿਹਾੜਾ ਆ ਰਿਹਾ ਹੈ, ਦੁਨੀਆਂ ਵਿੱਚ ਕੌਮਾਂ ਬੜੀਆਂ ਨੇ, ਸਾਰੀਆਂ ਸਤਿਕਾਰਯੋਗ ਨੇ, ਪਰ ਦੁਨੀਆਂ ਵਿੱਚ ਇੱਕ ਕੌਮ ਦਾ ਜਨਮ ਦਿਨ ਮਨਾਇਆ ਜਾਂਦਾ, ਕਿਸੇ ਕੌਮ ਦਾ ਜਨਮ ਦਿਨ ਨਹੀਂ ਮਨਾਇਆ ਜਾਂਦਾ ਹੈ। ਜੇ ਮਨਾਇਆ ਜਾਂਦਾ ਤਾਂ ਕੇਵਲ ਖਾਲਸੇ ਦਾ ਮਨਾਇਆ ਜਾਂਦਾ। ਲੋਕਾਂ ਦਾ ਜਨਮ ਲੈਣ ਤੋਂ ਬਾਅਦ ਜੀਵਨ ਸ਼ੁਰੂ ਹੁੰਦਾ ਹੈ, ਅਤੇ ਖਾਲਸੇ ਦਾ ਮੌਤ ਦੇ ਵਿੱਚੋਂ ਜੀਵਨ ਸ਼ੁਰੂ ਹੁੰਦਾ ਹੈ। ਦੁਨੀਆਂ ਨੂੰ ਜਨਮ ਲੈ ਕੇ ਮਰਨ ਦਾ ਡਰ ਹੈ, ਅਤੇ ਖਾਲਸੇ ਦਾ ਜੀਵਨ ਮੌਤ ਤੋਂ ਸ਼ੁਰੂ ਹੁੰਦਾ, ਇਹਦਾ ਮੌਤ ਦਾ ਡਰ ਹੀ ਪਹਿਲਾਂ ਖਤਮ ਕੀਤਾ ਗਿਆ। ਪਹਿਲਾਂ ਮਰਨ ਕਬੂਲ, ਜਿੱਥੇ ਲੋਕਾਂ ਦਾ ਕੰਮ ਮੁੱਕਦਾ ਹੈ ਸਾਡਾ ਕੰਮ ਉੱਥੋਂ ਸ਼ੁਰੂ ਹੁੰਦਾ। ਬਾਕੀ ਧਰਮਾਂ 'ਚ ਆਖਿਆ ਜਾਂਦਾ ਤੁਸੀਂ ਸਾਡੇ ਧਰਮ 'ਚ ਆਓ, ਤੁਹਾਡੇ ਮਕਾਨ ਬਣਾ ਕੇ ਦਿਆਂਗੇ, ਤੁਹਾਡੇ ਬੱਚੇ ਫ੍ਰੀ ਪੜ੍ਹਾ ਦਿਆਂਗੇ, ਤੁਹਾਡਾ ਮੈਡੀਕਲ ਫ੍ਰੀ ਕਰਾਂਗੇ, ਅਤੇ ਹੋ ਸਕਦਾ ਤੁਹਾਡੇ 'ਚ ਬੈਠੇ ਹੁਣ ਜਿਹੜੇ ਆਪਣੇ ਬੱਚੇ ਫ੍ਰੀ ਪੜ੍ਹਾ ਰਹੇ ਹੋ ਉਹਨਾਂ ਤੋਂ।
पर एक गुरु नानक का घर है भई जे इस मार्ग ते पैर धरना फिर तली ते धर के आई। ऑफर नहीं, लालच नहीं, जदों तेरा इन्ना प्यार होवे गुरु नाल प्रेम होवे कि गुरु वास्ते तू अपना सिर तली ते धर के तुरे इस मार्ग ते परमात्मा की प्राप्ति फिर होनी है। जिहड़ी गल लालच ते खड़ी है भावें रिश्ता है भावें रब नाल तेरा वास्ता है उन्ना च रहेगा जिन्ना च लालच पूरा हुंदा रहा, जिस दिन ना होया उस दिन टुट जाना। इस करके सिख दा रिश्ता प्रेम दा, इन्ना प्रेम के सिर धर तली गली मोरी आओ। इधर लालच नहीं, सिखा जे पैर पट्टना है ना इधर नूं तां तली ते धर के फिर आउणा इधर नूं। इस करके विसाखी नूं खालसे दा जन्म दिहाड़ा आ रहा है। अपनी संसारी लोकां दी पैदाइश मां की रक्त पिता बिध धारा दो तो पैदा होए आप। भाई गुरदास कहिंदे ने मात पिता मिल निम्मिया आसा वंती उधर मझारे। मात पिता मिल निम्मिया, गुरबाणी च मारे कहिंदे ने मां की रक्त पिता बिध धारा मूर्त सूरत कर अपारा। इधर फिर कृपाण नाल परख होई है, सीस कृपाण नाल ते अमृत खंडे नाल। इत्थे भी दो दे समेल है सत्संग। किसी पासे भी गल अधूरी ना होवे, हर एक पक्ष तो पूरी होवे, उहनूं कहिंदे ने खालस। भी 100% खालस है, इहदे च घाट नहीं कि समाज वल्लों पूरा नहीं है, ये धर्म वालों पूरा नहीं है, ये साइंस वालों पूरा नहीं है। हर एक पक्ष तो जिहड़ा पूरा होवे उहनूं कहिंदे ने खालस। पूरी चीज़ नूं भी खालस आख्या। तो जिहड़ी बादशाह की अपनी जमीन हुंदी सी जिहदे उत्ते कोई मामला कोई तवान कोई टैक्स नहीं सी लगदा, उन्हूं भी खालसा कहिंदे सी सत्संग। कि खालसा काल पुरख दा, इहदे उत्ते किसे दा कोई दावा नहीं है। खालसा काल पुरख की फौज, प्रगटिव खालसा परमात्म की मौज। ये खालसा काल पुरख दा है। इस करके आपां हुण विसाखी मनाउणी है, बड़े इकट्ठ होणे विसाखी ते, लंगर बड़े चलने ने उत्थे। तुसीं सत्संग जी सुणिया कदे भी बच्चे ने जन्म अजे लिया नहीं तो उहदा जन्मदिन मनाया जा रहा, कदे सुणिया? जिन्हां ने अमृत नहीं छकिया उह तां उत्थे जलेबियां खा के मोड़नगे, उहनां दा जन्मदिन है ही नहीं। उदण जन्मदिन उहनां दा जिन्हां दा जन्म हो गया। किन्ना दा? सतगुर के जन्मे गवन मटाया। जदों सिख खंडे बाटे दा अमर छकदा उहदा उदन जन्म गुरु घर विच हुंदा है। ते जिहड़े तां जम पए ने गुरु घर च उह तां विसाखी नूं मनाउणगे अपना जन्मदिन खालसे। ते जिहड़े फिर एवें ढोल टमके दे नच के आ जाणगे उहनां दा मतलब कोई नहीं विसाखी नाल। वो तो आप लंगर रोज ही छकते हैं, वैसे तो घर दो तीन टाइम छक ही लें। तो जो उत्थे भी जा के दुकाना ते फिर के लंगर पानी छक के आ गया तो ते तेरा वास्ता नहीं अजे विसाखी ना जुड़िया। तो जे उदू पहला अमर छक लवें तो फिर तू भी अपने जन्म दिहाड़े दे विच शामिल हो सकदा। इस करके गुरु वाले बनना सारयां वास्ते जरूरी है। असी कथा सुन रहे सी जदों बाबा जी कर रहे सी, सतगुरु बाझो गुरनी कोई न गुरे का है नाओ बुरा। न गुरे बंदे दा नाओ लैणा भी माड़ा है।
ਪੁਰਾਤਨ ਗ੍ਰੰਥਾਂ ਵਿੱਚ ਵੀ ਜ਼ਿਕਰ ਆਉਂਦਾ ਹੈ ਬ੍ਰਹਮਾ ਦਾ ਪੁੱਤਰ, ਸ਼ਿਵਾਂ ਦਾ ਅਰਦਲੀ ਨਾਰਦ। ਬਾਣੀ ਵਿੱਚ ਬਹੁਤ ਥਾਵਾਂ 'ਤੇ ਨਾਰਦ ਦਾ ਜ਼ਿਕਰ ਆਇਆ। ਭਾਈ ਰੇ ਗੁਰਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮ ਹੈ ਨਾਰਦ ਹੈ ਵੇਦ ਵਿਆਸ ਹੈ ਕੋਏ। ਬਹੁਤ ਥਾਵਾਂ 'ਤੇ ਨਾਰਦ ਦਾ ਜ਼ਿਕਰ ਆਇਆ, ਬ੍ਰਹਮਾ ਦਾ ਪੁੱਤਰ ਹੈ ਅਤੇ ਸ਼ਿਵਾਂ ਦਾ ਅਰਦਲੀ ਹੈ। ਜਿਹੜਾ ਪਿੰਡ 'ਚ ਲਾਈ ਭਜਾਈ ਕਰੇ, ਲੋਕ ਉਹਦਾ ਨਾਮ ਹੀ ਨਾਰਦ ਰੱਖ ਦਿੰਦੇ ਨੇ, ਵੀ ਇਹ ਨਹੀਂ ਟਿਕਣ ਦਿੰਦਾ, ਬਸ ਲਾਈ ਰੱਖਦਾ ਹੈ ਕੁਛ ਨਾ ਕੁਛ। ਗੁਰੂ ਘਰਾਂ 'ਚ ਵੀ ਹੁੰਦੇ ਨੇ, ਇੱਕ ਅੱਧਾ ਹੁੰਦਾ ਹਰ ਇੱਕ ਥਾਂ 'ਤੇ। ਉਹਦਾ ਕੰਮ ਹੁੰਦਾ ਇੱਧਰੋਂ ਸੁਣਨਾ ਹੁੰਦਾ, ਉੱਧਰ ਪਹੁੰਚਾਉਣਾ ਹੁੰਦਾ, ਉੱਧਰੋਂ ਸੁਣ ਕੇ ਫਿਰ ਇੱਧਰ। ਮਿਲਦਾ ਤਾਂ ਉਹਨੂੰ ਕੱਖ ਨਹੀਂ ਵੈਸੇ, ਪਰ ਉਹਦੇ ਪੱਲੇ ਵੀ ਕੱਖ ਨਹੀਂ ਰਹਿੰਦਾ। ਅਸੀਂ ਨਹੀਂ ਕਹਿੰਦੇ, ਗੁਰੂ ਮਹਾਰਾਜ ਕਹਿੰਦੇ ਨੇ, ਜਿਸ ਅੰਦਰ ਚੁਗਲੋ ਚੁਗਲੀ ਵੱਜੈ ਕੀਤਾ ਕਰਤਿਆ ਸਭ ਤਿਸ ਦਾ ਗਿਆ। ਰਹਿੰਦਾ ਉਹਦੇ ਕੋਲ ਵੀ ਕੱਖ ਨਹੀਂ, ਐਵੇਂ ਕਿਸੇ ਦੇ ਘਰ ਦਫਾੜ ਪਾ ਦੇਣਾ, ਕਲੇਸ਼ ਪਾ ਦੇਣਾ, ਸਤਿ ਸੰਗਤ ਜੀ, ਉਹ ਆਪ ਕਿਵੇਂ ਸੁਖੀ ਹੋ ਸਕਦਾ? ਜਿਹੜਾ ਲੋਕਾਂ ਦੇ ਘਰ ਬਾਲ ਕੇ ਸਿੱਖਦਾ ਨਾ, ਜਿੱਦਣ ਆਪਣੇ ਘਰ ਲੱਗੀ ਪਤਾ ਉੱਦਣ ਲੱਗਣਾ। ਕੋਈ ਨਹੀਂ ਪਾਣੀ ਲੈ ਕੇ ਆਉਂਦਾ ਵੀ ਚਲੋ ਬਈ ਬੁਝਾ ਦਈਏ, ਚੱਲ ਕੇ ਤੇਲ ਸਾਰੀ ਲਈ ਫਿਰਦੇ ਨੇ ਸਤਿਸੰਗ। ਸੁਖੀ ਨਹੀਂ ਦੇਖਣਾ ਚਾਹੁੰਦੇ, ਸਾਡਾ ਦੁਖੀ ਦੇਖ ਕੇ ਸੁਖੀ ਹੋਣਾ ਆਦਤ ਬਣ ਗਈ ਹੈ। ਅੱਜ ਆਪਾਂ ਨੂੰ ਜਿੰਨੇ ਵੀ ਦੁੱਖ ਨੇ ਆਪਣੇ ਨਹੀਂ ਹੈਗੇ, ਸਾਨੂੰ ਦੂਜਿਆਂ ਦੇ ਦੁੱਖ ਨੇ, ਵੀ ਇਹਨਾਂ ਕੋਲ ਕਿਉਂ ਹੈ, ਮੇਰੇ ਕੋਲ ਕਿਉਂ ਨਹੀਂ ਹੈ, ਆਹ ਦੁੱਖ ਨੇ ਬਸ। ਆਪਣੇ ਕੋਈ ਦੁੱਖ ਨਹੀਂ, ਰੱਬ ਨੇ ਸਾਨੂੰ ਰਹਿਣ ਵਾਸਤੇ ਵੀ ਦਿੱਤਾ ਹੈ, ਖਾਣ ਵਾਸਤੇ ਵੀ, ਪਾਉਣ ਵਾਸਤੇ ਵੀ ਦਿੱਤਾ ਹੈ, ਅਤੇ ਲੋੜ ਤੋਂ ਵੱਧ ਦਿੱਤਾ। ਹੁਣ ਸਾਨੂੰ ਦੂਜਿਆਂ ਦੇ ਦੁੱਖ ਦੇ ਰਹੇ ਨੇ, ਵੀ ਜਾਂ ਤਾਂ ਇਹਨਾਂ ਦੀ ਕੋਠੀ ਢਹਿ ਜਾਏ ਜਾਂ ਸਾਡੇ ਵਾਲੀ ਬਣੇ, ਹੁਣ ਇਹ ਕੰਮ ਬਣਨਾ ਨਹੀਂ ਅਤੇ ਆਪਾਂ ਨੂੰ ਸ਼ਾਂਤ ਨਹੀਂ ਆਉਣ। ਇਸ ਕਰਕੇ ਇਹ ਜਿਹੜਾ ਲਾਈ ਭਜਾਈ ਜੀ ਕਰੇ ਇੱਧਰੋਂ ਉੱਧਰ ਉੱਧਰੋਂ ਇੱਧਰ, ਉਹਨੂੰ ਵੀ ਨਾਰਦ ਕਹਿਣ ਲੱਗ ਜਾਂਦੇ ਨੇ ਲੋਕ। ਇਹਦੇ ਵਿੱਚ ਗੁਪਤ ਪ੍ਰਗਟ ਹੋਣ ਦੀ ਸ਼ਕਤੀ ਹੈ। ਇਹ ਨਗੁਰਾ ਹੈ, ਦੇਵਤਿਆਂ ਦੀ ਸਭਾ ਜਾ ਕੇ ਬੈਠਦਾ ਹੈ ਅਤੇ ਮਜ਼ਦੂਰਾਂ ਨੂੰ ਹੁਕਮ ਹੈ ਕਿ ਜਿੱਥੇ ਨਾਰਦ ਬੈਠਦਾ ਹੈ, ਇੱਥੋਂ ਸਵਾ ਹੱਥ ਮਿੱਟੀ ਪੁੱਟ ਕੇ ਰੋਜ਼ ਨਵੀਂ ਪਾਇਆ ਕਰੋ, ਇਹ ਧਰਤੀ ਨੂੰ ਭ੍ਰਸ਼ਟ ਕਰ ਜਾਂਦਾ ਹੈ। ਜਿਹੜੀ ਧਰਤੀ 'ਤੇ ਨਗੁਰਾ ਬੰਦਾ ਬਹਿੰਦਾ ਹੈ, ਉਹ ਧਰਤੀ ਅਪਵਿੱਤਰ ਹੋ ਜਾਂਦੀ ਹੈ। ਇਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਬਚਨ ਨੇ ਸਤਿਸੰਗ ਜੀ। ਗੁਰਮੰਤਰਹੀਨਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟ ਨਹਿ, ਕੂਕਰ ਹੈ ਸੂਕਰ ਹੈ ਗਰਦਵ ਹੈ ਕੱਕ ਹੈ ਸਰਪਣ ਹੈ ਤੁਲਖਲ ਹੈ। ਨਗੁਰਾ ਆਦਮੀ, ਅਤੇ ਆਪਾਂ ਕਈ ਵਾਰੀ ਕਿਤੇ ਮਾੜਾ ਮੋਟਾ ਘਾਟਾ ਵਾਧਾ ਜਿਹਾ ਹੋ ਜਾਏ, ਨੁਕਸਾਨ ਹੋ ਜਾਏ, ਅਤੇ ਆਪਾਂ ਸੁਭਾਵ ਕਹਿੰਦੇ ਕੋਈ ਮਾੜਾ ਬੰਦਾ ਮੱਥੇ ਲੱਗ ਗਿਆ ਸਵੇਰੇ। ਹੁਣ ਕਿਸੇ ਦੇ ਮੱਥੇ 'ਤੇ ਲਿਖਿਆ ਹੀ ਨਹੀਂ ਵੀ ਮਾੜਾ ਇਹਦੇ ਲੱਗਣਾ ਮੱਥੇ, ਆਏ ਇਹਦੇ ਲੱਗ ਜਾਣਾ ਇਹ ਚੰਗਾ ਹੈ। ਕਿਹਦੇ ਮੱਥੇ ਲੱਗਣਾ ਚਾਹੀਦਾ, ਕਿਹਦੇ ਨਹੀਂ ਚਾਹੀਦਾ, ਇਹ ਤਾਂ ਹੁਣ ਸਤਿਗੁਰੂ ਮਹਾਰਾਜ ਦੱਸਣਗੇ ਨਾ ਆਪਾਂ ਨੂੰ। ਜਦੋਂ ਆਪਾਂ ਰੋਜ਼ ਸਵੇਰੇ ਅਰਦਾਸ ਵਿੱਚ ਜੁੜਦੇ ਹਾਂ, ਸਾਹਿਬ ਚਿੱਤ ਤੇਰਿਆਂ ਭਗਤਾਂ ਡਿੱਠਿਆਂ, ਮਨ ਕੀ ਕੱਟੀਐ ਮੈਲ ਸਾਧ ਸੰਗ ਬੁੱਠਿਆ। ਸੋ ਆਪਣੇ ਦੇਸ਼ ਦੀ ਮਰਿਆਦਾ ਸੀ ਜੇ ਹਿੰਦੂ ਵੀਰ ਇੱਕ ਦੂਜੇ ਨੂੰ ਮਿਲਦਾ ਰਾਮ ਰਾਮ ਜੀ ਪਰਮਾਤਮਾ ਦਾ ਨਾਮ, ਕੋਈ ਮੁਸਲਮਾਨ ਇੱਕ ਦੂਜੇ ਨੂੰ ਮਿਲਦਾ ਜਿਹੜਾ ਪਹਿਲਾਂ ਬੋਲਦਾ ਕਹਿੰਦਾ ਸਲਾਮਾਂ ਲੈਕਮ, ਅੱਗੋਂ ਜਵਾਬ ਦਿੰਦਾ ਵਾਹ ਲਾਇਕਮ ਸਲਾਮ, ਅਤੇ ਜੇ ਗੁਰਸਿੱਖ ਮਿਲਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਗੁਰੂਆਂ ਨੇ ਅਵਤਾਰਾਂ ਨੇ ਕਿੱਡੀ ਪਵਿੱਤਰ ਮਰਿਆਦਾ ਬਣਾਈ ਹੋਈ ਹੈ, ਮਿਲਣ ਦਾ ਮੰਗਲ
ਜਦੋਂ ਇੱਕ ਦੂਜੇ ਨੂੰ ਮਿਲਣਾ ਪਹਿਲਾਂ ਪਰਮਾਤਮਾ ਨੂੰ ਚੇਤੇ ਕਰਨਾ। ਪਰ ਅਸੀਂ ਗੁਰੂਆਂ ਦਾ ਹੁਕਮ ਛੱਡ ਕੇ ਹੁਣ ਲੋਕਾਂ ਦੇ ਮਗਰ ਤੁਰੇ ਹਾਂ। ਗੁੱਡ ਮੋਰਨਿੰਗ ਜੀ, ਕਿਹੜੇ ਗੋਡੇ 'ਤੇ ਰਗੜ ਕੇ ਲਾਉਂਗੇ ਉਹਨੂੰ, ਕੱਢੋਂਗੇ ਕੀ ਉਹਦੇ 'ਚੋਂ? ਉਹ ਕਹਿੰਦੇ ਨੇ ਸਵੇਰ ਤੇਰਾ ਚੰਗਾ ਚੜ੍ਹ ਗਿਆ ਸ਼ੂਗਰ, ਕਰ ਦੁਪਹਿਰ ਦਾ ਨਹੀਂ ਪਤਾ ਸਾਨੂੰ। ਇੱਧਰ ਸਵੇਰੇ ਵੀ ਵਾਹਿਗੁਰੂ ਜੀ ਕੀ ਫਤਿਹ, ਦੁਪਹਿਰੇ ਵੀ ਵਾਹਿਗੁਰੂ ਜੀ ਦੀ ਫਤਿਹ, ਅਤੇ ਸ਼ਾਮ ਨੂੰ ਵੀ ਫਤਿਹ ਵਾਹਿਗੁਰੂ ਦੀ ਹੈ ਸਦਾ ਹੀ। ਪਰ ਅਸੀਂ ਹੁਣ ਗੁਰੂਆਂ ਦਾ ਛੱਡ ਕੇ ਦੂਜਿਆਂ ਦੇ ਮਗਰ ਤੁਰੇ ਹੋਏ ਹਾਂ। ਖਾਣਾ ਉਹਨਾਂ ਦਾ, ਪਾਉਣਾ ਉਹਨਾਂ ਦਾ, ਬੋਲੀ ਉਹਨਾਂ ਦੀ। ਦੇਖਿਓ ਕਿਤੇ ਹੰਸਾਂ ਦੀ ਤੁਰਦੇ ਤੁਰਦੇ ਬਗਲਿਆਂ ਵਾਲੀ ਨਾ ਭੁੱਲ ਕੇ ਬਹਿ ਜਾਓ, ਕਿਤੇ ਦੁਖੀ ਹੋਵੋਗੇ ਫਿਰ। ਇਹ ਨਾਰਦ ਮੁਨੀ ਜਿੱਥੇ ਬਹਿੰਦਾ ਧਰਤੀ ਭ੍ਰਸ਼ਟ ਕਰ ਦਿੰਦਾ, ਅਪਵਿੱਤਰ ਹੋ ਜਾਂਦੀ ਹੈ। ਇੱਥੋਂ ਰੋਜ਼ ਮਜ਼ਦੂਰ ਮਿੱਟੀ ਪੱਟ ਕੇ ਨਵੀਂ ਪਾਉਂਦੇ ਨੇ। ਇੱਕ ਦਿਨ ਇਹ ਫਿਰਦਾ ਆ ਗਿਆ ਇੱਧਰ ਨੂੰ, ਉੱਥੇ ਮਜ਼ਦੂਰ ਮਿੱਟੀ ਪੱਟ ਰਹੇ ਸੇ। ਪੁੱਛਿਆ ਮਜ਼ਦੂਰੋ, ਇੱਥੇ ਤਾਂ ਸਭਾ ਲੱਗਦੀ ਹੈ ਦੇਵਤਿਆਂ ਦੀ, ਤੁਸੀਂ ਕੀ ਕਰ ਰਹੇ ਹੋ ਇੱਥੇ? ਕਹਿੰਦੇ ਵੀ ਇੱਥੇ ਕੌਣ ਨਾਰਦ ਆਉਂਦਾ ਸਭਾ 'ਚ, ਉਹਨਾਂ ਨੂੰ ਹੀ ਪਤਾ ਹੀ ਹੈ ਨਾਰਦ। ਕਹਿੰਦੇ ਉਹ ਹੈ ਨਗੋਰਾ, ਇੱਥੇ ਬਹਿੰਦਾ ਧਰਤੀ ਹੈ ਭ੍ਰਸ਼ਟ ਕਰ ਜਾਂਦਾ ਹੈ। ਸਾਨੂੰ ਹੁਕਮ ਹੈ ਵੀ ਨਵੀਂ ਮਿੱਟੀ ਪੱਟ ਕੇ ਰੋਜ਼ ਇੱਥੇ ਪਾਇਆ ਕਰੋ। ਆਪਣੇ ਪਿਤਾ ਬ੍ਰਹਮਾ ਨੂੰ ਜਾ ਕਹਿੰਦਾ, ਸ੍ਰਿਸ਼ਟੀ ਦਾ ਰਚੇਤਾ ਬ੍ਰਹਮਾ ਦਾ ਪੁੱਤਰ ਵੀ ਗੁਰੂ ਧਾਰਨ ਕਰੇਗਾ। ਬ੍ਰਹਮਾ ਜੀ ਕਹਿੰਦੇ ਰੱਬ ਦਾ ਪੁੱਤਰ ਹੋਵੇ ਉਹਨੂੰ ਵੀ ਗੁਰੂ ਧਾਰਨ ਕਰਨਾ ਪਏਗਾ, ਇਹ ਮਰਿਆਦਾ ਹੈ। ਫਿਰ ਗੁਰੂ ਧਾਰਨ ਕਰਕੇ ਫਿਰ ਉਹਨੂੰ ਗਿਆਨ ਹੋਇਆ ਨਾਰਦ ਮੁਨੀ ਨੂੰ। ਜਿੰਨੇ ਅਵਤਾਰ ਆਏ ਨੇ, ਸਤਿਯੁਗ ਤੈ ਮਾਣਿਓ ਛੱਲਿਓ ਬਲ ਬਾਵਨ ਪਾਇਓ, ਤ੍ਰੇਤਾ ਤੈ ਮਾਣਿਓ ਰਾਮ ਰਘੁਵੰਸ ਕਹਾਇਓ, ਦੁਆਪਰ ਕ੍ਰਿਸ਼ਨ ਮਰਾਰ ਕੰਸ ਕਰਤਾਰਥ ਕੀਓ, ਉਗਰ ਸੈਨ ਕੋ ਰਾਜ ਅਪਹੈ ਭਗਤੈ ਜਨ ਦਿਓ। ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਗੁਰੂ ਨਹੀਂ ਗੱਲਾਂ, ਸਾਰੀ ਲਕਾਈ ਦਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ। ਜੇ ਸਿੱਖਾਂ ਦਾ ਹੀ ਹੁੰਦਾ ਫਿਰ ਤਾਂ ਮਹਾਰਾਜ ਕਹਿਣਾ ਵਾਹਿਗੁਰੂ ਵਾਹਿਗੁਰੂ ਜਪਿਆ ਕਰੋ, ਅਤੇ ਮਹਾਰਾਜ ਤਾਂ ਹਿੰਦੂ ਵੀਰ ਨੂੰ ਵੀ ਕਹਿੰਦੇ ਨੇ ਤੂੰ ਰਾਮ ਰਾਮ ਜਪਿਆ ਕਰ, ਮੁਸਲਮਾਨ ਨੂੰ ਕਹਿੰਦੇ ਨੇ ਪੰਜ ਵਕਤ ਮਸੀਹ ਜਾਇਆ ਕਰ, ਬਾਣੀ 'ਚ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ। ਫਰੀਦਾ ਬੇਨਵਾਜਾ ਕੁੱਤਿਆ, ਇਹ ਨਾ ਭਲੀ ਰੀਤ ਕਦੀ ਹੀ ਚੱਲਣ ਆਇਆ, ਪੰਜੇ ਵਕਤ ਮਸੀਤ। ਜੇ ਸਿੱਖਾਂ ਦੇ ਗੁਰੂ ਹੁੰਦਾ ਫਿਰ ਮੁਸਲਮਾਨਾਂ ਨੂੰ ਕਹਿੰਦਾ ਮਸੀਹ ਜਾਇਆ ਕਰ, ਅਤੇ ਇਹਨਾਂ ਨੇ ਤਾਂ ਕਹਿਣਾ ਸੀ ਗੁਰਦੁਆਰੇ ਆਇਆ ਕਰ। ਨਹੀਂ, ਕਹਿੰਦੇ ਤੂੰ ਮਸੀਹ ਜਾਇਆ ਕਰ, ਮਸੀਤ ਨਮਾਜ਼ ਪੜ੍ਹ। ਹਿੰਦੂ ਵੀਰ ਨੂੰ ਨਹੀਂ ਕਹਿੰਦੇ ਤੂੰ ਵਾਹਿਗੁਰੂ ਵਾਹਿਗੁਰੂ ਜਪਿਆ ਕਰ, ਉਹਨੂੰ ਕਹਿੰਦੇ ਨੇ ਤੂੰ ਰਾਮ ਰਾਮ ਇੰਨਾ ਪ੍ਰੇਮ ਨਾਲ ਜਪਿਆ ਕਰ ਕਿ ਤੇਰੇ ਹਿਰਦੇ 'ਚ ਰਾਮ ਵੱਸ ਜਾਏ। ਦਿਖਾਵਾ ਨਾ ਕਰ, ਰਾਮ ਰਾਮ ਸਭ ਕੋ ਕਹੈ, ਕਹੇ ਰਾਮ ਨਾ ਹੋਏ, ਗੁਰਪ੍ਰਸਾਦੀ ਰਾਮ ਮਨ ਵਸੈ ਤਾਂ ਫਲ ਪਾਵੇ ਕੋਏ। ਹੁਣ ਇਹ ਤਾਂ ਸਾਰੀ ਦੁਨੀਆ ਦਾ ਗੁਰੂ ਹੈ, ਸਾਰੇ ਸੰਸਾਰ ਦਾ ਹੀ ਭਲਾ ਮੰਗਦਾ ਹੈ, ਬਾਣੀ ਦਾ ਉਪਦੇਸ਼ ਸਾਰਿਆਂ ਨੂੰ ਹੈ, ਗੁਰੂ ਕਾ ਲੰਗਰ ਸਾਰਿਆਂ ਵਾਸਤੇ ਹੀ ਹੈ। ਜਿਹੜਾ ਬਹਿ ਗਿਆ ਨਾ ਪੰਗਤ 'ਤੇ ਉਹਨੂੰ ਪੁੱਛਣਾ ਨਹੀਂ ਤੂੰ ਕੌਣ ਹੈ, ਸ਼ੂਦਰ ਹੈ, ਬ੍ਰਾਹਮਣ ਹੈ, ਊਚ ਹੈ, ਨੀਚ ਹੈ, ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਜੇ ਪੁੱਛ ਲਿਆ ਫਿਰ ਗੁਰੂ ਦਾ ਲੰਗਰ ਹੀ ਨਹੀਂ ਹੋ ਸਤਸੰਗ 'ਚ, ਕਦੀ ਨਹੀਂ ਪੁੱਛਣਾ ਉਹਨੂੰ, ਬੈਠ ਕੇ ਉਹਨੂੰ ਬਸ ਲੰਗਰ ਵਰਤਾ ਦੇਣਾ। ਸੰਗਤ 'ਚ ਕੋਈ ਆ ਗਿਆ ਸਭ ਦਾ ਸਤਿਕਾਰ ਹੈ ਬਰਾਬਰ, ਇਹ ਹੈ ਰੱਬ ਦਾ ਘਰ ਜਿਹੜਾ ਸਾਰਿਆਂ ਵਾਸਤੇ ਹੈ ਸਤਸੰਗ 'ਚ, ਸਭ ਸਾਂਝੀ ਵਾਲ ਨੇ ਇਸ ਘਰ ਦੇ, ਸਭੇ ਸਾਂਝੀ ਵਾਲ ਸਦਾਇਣ, ਤੂੰ ਕਿਸੇ ਨਾ ਦਿਸੈ ਬਾਹਰਾ ਜੀਓ। ਇੱਥੇ ਕਿਸੇ ਵਾਸਤੇ ਕੋਈ ਤਫਰਕਾ ਨਹੀਂ ਹੈ, ਕੋਈ ਊਚ ਨਹੀਂ, ਕੋਈ ਨੀਚ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਮਜ਼ਹਬ ਨਹੀਂ, ਕੋਈ ਧਰਮ ਨਹੀਂ, ਸਮੁੱਚੀ ਲਕਾਈ ਨੂੰ ਉਪਦੇਸ਼ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਾਰੇ ਧਰਮਾਂ ਵਿੱਚ ਗੁਰੂ ਵਾਲੇ ਬਣਨ ਦੀ ਮਰਿਆਦਾ ਹੈ। ਜਿੰਨੇ ਅਵਤਾਰ ਗੁਰੂ ਹੋਏ ਨੇ ਗੁਰੂ ਧਾਰਨ ਕਰਦੇ ਆਏ ਨੇ। ਭਗਵਾਨ ਰਾਮ ਚੰਦਰ ਜੀ ਨੇ
ਵਿਸ਼ਿਸ਼ਟ ਮੁਨੀ ਨੂੰ ਗੁਰੂ ਧਾਰਨ ਕਰਿਆ। ਭਾਵੇਂ ਉਹਨਾਂ ਨੂੰ ਲੋੜ ਨਹੀਂ ਹੁੰਦੀ, ਪਰਮਾਤਮਾ ਆਪ ਹੀ ਰੂਪ ਧਾਰਦਾ। ਕ੍ਰਿਸ਼ਨ ਭਗਵਾਨ ਨੇ ਦਰਬਾਸ਼ਾ ਨੂੰ ਗੁਰੂ ਧਾਰਨ ਕਰਿਆ ਸੀ। ਕਈ ਕਹਿੰਦੇ ਨਾ ਮਨ ਸਾਫ਼ ਹੋਣਾ ਚਾਹੀਦਾ, ਉਹਨਾਂ ਨਾਲ ਤਾਂ ਮਨ ਜ਼ਿਆਦਾ ਨਹੀਂ ਕਿਤੇ ਸਾਫ਼ ਤੁਹਾਡਾ, ਵੀ ਉਹਨਾਂ ਦਾ ਇੰਨਾ ਨਾ ਹੋਵੇ ਤਾਂ ਕਰਕੇ ਉਹਨਾਂ ਨੇ ਗੁਰੂ ਧਾਰਿਆ। ਤੁਸੀਂ ਕਿਸੇ ਖਰਾਬ 'ਤੇ ਜ਼ਿਆਦਾ ਰਗੜੀ ਫਿਰਦੇ ਹੋਏ ਉਹਨਾਂ ਨਾਲੋਂ, ਇਹ ਨਹੀਂ ਤੇਰੀਆਂ ਗੱਲਾਂ ਬਾਤਾਂ ਚੱਲਣੀਆਂ, ਇੱਥੇ ਤੱਕ ਸੁਣ ਲੈਣਗੇ ਤੇਰੇ ਵਰਗੇ ਦੋ ਤਿੰਨ ਹੋਰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਜਿਉਂ ਨਗੁਰਾ ਬਹੁ ਬਾਤਾਂ ਜਾਣਾ, ਉਹ ਹਰ ਦਰਗਾਹ ਹੈ ਭ੍ਰਸ਼ਟੀ। ਉਹਦੀ ਦਰਗਾਹ 'ਚ ਤੇਰੀ ਗੱਲ ਨਹੀਂ ਕਿਸੇ ਨੇ ਸੁਣਨੀ, ਭ੍ਰਸ਼ਟਿਆ ਜਾਣ ਕੇ ਤੈਨੂੰ ਦਰਗਾਹ 'ਚ ਥਾਂ ਨਹੀਂ ਮਿਲੇਗੀ। ਨਗੁਰਾ ਜ਼ਿਆਦਾ ਚੱਲ ਕਰਦਾ, ਸਗੋਂ ਗੁਰੂ ਵਾਲਾ ਤਾਂ ਗੁਰੂ ਦੇ ਦਾਇਰੇ 'ਚ ਕਰਦਾ ਨਾ, ਅਤੇ ਨਗੁਰੇ ਦਾ ਤਾਂ ਦਾਇਰਾ ਹੀ ਕੋਈ ਨਹੀਂ, ਹਰਿਆ ਵੀ ਪਸ਼ੂ ਵਾਂਗ ਜਿੱਦਾਂ ਨੂੰ ਮੂੰਹ ਹੋ ਗਿਆ ਉੱਦਾਂ ਨੂੰ ਚੱਲ ਪੈਣਾ ਉਹਨੇ। ਇਸ ਕਰਕੇ ਭਾਈ ਅਬ ਸਮਾਂ ਹੈ, ਮਨੁੱਖਾ ਜਨਮ ਮਿਲਿਆ, ਜੇ ਗੁਰੂਆਂ ਨੂੰ ਗੁਰੂ ਧਾਰਨ ਦੀ ਲੋੜ ਪਈ ਹੈ। ਸਿੱਧ ਗੁਰੂ ਬਾਬਾ ਜੀ ਨੂੰ, ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਪੁੱਛਦੇ ਨੇ, ਤੁਹਾਡਾ ਗੁਰੂ ਕੌਣ ਹੈ ਜੀ? ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦ ਹੈ ਜਗ ਬਹੁ ਰਾਨੰਗ। ਸਾਡਾ ਗੁਰੂ ਹੈ ਸ਼ਬਦ। ਸ਼ਬਦ ਕਿੱਥੋਂ ਲਿਆ ਜੀ? ਨਿਰੰਕਾਰ ਤੋਂ। ਕਿੱਥੇ ਆ ਉਹ? ਸੱਚਖੰਡ ਵਸੈ ਨਿਰੰਕਾਰ। ਸੱਚਖੰਡ ਕੈਸਾ ਹੈ? ਸੋ ਦਰ ਕਿਹਾ ਸੋ ਘਰ ਕਿਹਾ, ਜਿੱਤ ਬਹਿ ਸਰਬ ਸੰਭਾਲੇ। ਇਹ ਨਕਸ਼ਾ ਕਾਲ ਪੁਰਖ ਦੇ ਦੇਸ਼ ਦੇ ਦੱਸਿਆ ਨਾ ਮਹਾਰਾਜ। ਇਹ ਤਿੰਨ ਵਾਰੀ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਆਉਂਦਾ ਹੈ, ਅਤੇ ਤਿੰਨਾਂ ਵਾਰੀਆਂ ਦੇ ਵਿੱਚ ਹੀ ਰਹਿ ਰਸ ਦੇ ਪਾਠ ਦੇ ਵਿੱਚ ਸੋਦਰ ਦੀ ਪੌੜੀ ਅਤੇ ਜਪਜੀ ਸਾਹਿਬ ਦੇ ਪਾਠ ਵਿੱਚ 52 ਅੱਖਰਾਂ ਦਾ ਫਰਕ ਹੈ ਆਪਸ ਵਿੱਚ। ਪਰ ਰਹਿ ਰਸ ਵਾਲਾ ਜਪਜੀ ਸਾਹਿਬ 'ਚ, ਜਪਜੀ ਸਾਹਿਬ ਵਾਲਾ 'ਚ ਰਹਿ ਰਸ, ਇਸ ਕਰਕੇ ਪੜ੍ਹਨਾ ਪੈਂਦਾ। ਉਹ ਦੱਸਦਾ ਵੀ ਫਰਕ ਹੈ। ਆਸਾ ਰਾਗ ਦੇ ਵਿੱਚ ਜਿਹੜਾ ਸੋਦਰ ਹੈ, ਉਹਦੇ 'ਚ ਵੀ ਫਰਕ ਹੈ ਇਹਨਾਂ ਦੋਵਾਂ ਨਾਲੋਂ। ਧਿਆਨ ਗੋਚਰੀ ਹੈ ਬਾਣੀ ਪੜ੍ਹਨ ਵੇਲੇ। ਵਿਚਾਰ ਤਾਂ ਫਿਰ ਜੇ ਗੁਰੂ ਕਿਰਪਾ ਕਰੇ, ਇਹਨੂੰ ਸਮੱਗਰ ਰੂਪ 'ਚ ਨਹੀਂ ਕਿਸੇ ਨੇ ਵਿਚਾਰਿਆ ਅੱਜ ਤੱਕ, ਇਹ ਬ੍ਰਹਮ ਦੀ ਬਾਣੀ ਹੈ। ਜੀਵ ਦੀ ਮਜਾਲ ਨਹੀਂ ਕਿ ਕੋਈ ਅਕਲਮੰਦ ਸਿਆਣਾ, ਕੋਈ ਪੜ੍ਹਿਆ, ਕੋਈ ਪ੍ਰੋਫੈਸਰ ਇਹਦੀ ਵਿਚਾਰ ਕਰੇਗਾ। ਹਾਂ, ਇਹ ਗੱਲ ਜ਼ਰੂਰ ਹੈ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹੇ ਤੇਤੀ। ਜਾਨਵਰ ਦੇ ਖੰਭਾਂ 'ਚ ਜਿੰਨੀ ਕੁ ਜਾਣ ਹੁੰਦੀ, ਉਨਾ ਉੱਚਾ ਜਾਂਦਾ, ਫਿਰ ਆ ਜਾਂਦਾ ਥੱਲੇ। ਬਸ ਉਨੇ ਕੁ ਗੁਣਾਂ ਨੂੰ ਗਾਇਆ ਜਿੰਨੀ ਕੁ ਬੁੱਧ ਦਿੱਤੀ ਹੈ, ਫਿਰ ਆਖਿਆ ਤੂੰ ਬੇਅੰਤ ਹੈ, ਬੇਅੰਤ ਹੈ, ਬੇਅੰਤ ਹੈ। ਗੁਰੂ ਵਾਲੇ ਬਣਨਾ ਸਾਰਿਆਂ ਵਾਸਤੇ ਜ਼ਰੂਰੀ ਹੈ। ਪਹਿਲੇ ਪਾਤਸ਼ਾਹ ਤੋਂ ਨੌਵੇਂ ਪਾਤਸ਼ਾਹ ਤੱਕ ਗੁਰੂ ਘਰ ਵਿੱਚ ਚਰਨਾ ਅੰਮ੍ਰਿਤ ਦੀ ਮਰਿਆਦਾ ਰਹੀ ਹੈ। ਸੁਣੀ ਪਕਾਰ ਦਾ ਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ, ਚਰਨ ਧੋਏ ਰਹਿ ਰਾਸ ਕਰ ਚਰਨਾ ਅੰਮ੍ਰਿਤ ਗੁਰਸਿੱਖਾਂ ਪਲਾਇਆ। ਗੁਰੂ ਘਰ ਦੀ ਮਰਿਆਦਾ ਸੀ, ਪਰ ਕਲਗੀਧਰ ਪਾਤਸ਼ਾਹ ਨੇ ਇਹਨੂੰ ਖੰਡੇ ਬੱਟ ਦੇ ਅੰਮ੍ਰਿਤ ਵੀ ਤਬਦੀਲ ਕਰ ਦਿੱਤਾ, ਇੱਕ ਮਰਿਆਦਾ ਬਣਾ ਦਿੱਤੀ। ਜਦ ਤੱਕ ਸੰਸਾਰ ਹੈਗਾ, ਇੱਕੋ ਹੀ ਮਰਿਆਦਾ ਰਹੇਗੀ। ਜਿਹਨੇ ਗੁਰੂ ਕਾ ਸਿੱਖ ਬਣਨਾ ਹੈ, ਗੁਰੂ ਦਾ ਸਿੰਘ, ਬਾਕੀ ਜਿਹੜਾ ਕਿਤੇ ਸਿੰਘ ਬਣਦਾ ਫਿਰਦਾ ਬਣਾ ਫਿਰੇ, ਜਿਹਨੇ ਗੁਰੂ ਦਾ ਸਿੰਘ ਬਣਨਾ ਹੈ। ਅੰਮ੍ਰਿਤ ਉਹ ਕਿਤੇ ਵੀ ਛਕੇ, ਛਕਾਉਣ ਵਾਲੇ ਸਤਿਕਾਰ ਯੋਗ ਨੇ, ਪਰ ਇਹਨੂੰ ਅੰਮ੍ਰਿਤ ਨੂੰ ਕਿਸੇ ਦੇ ਨਾਲ ਕਦੇ ਵੀ ਨਹੀਂ ਜੋੜਨਾ, ਫਿਰ ਤੂੰ ਗੁਰੂ ਨਾਲ ਨਹੀਂ ਜੋੜਿਆ ਅਸਲ ਵਿੱਚ। ਅੰਮ੍ਰਿਤ ਛੱਕ ਕੇ ਗੁਰੂ ਦਾ ਸਿੰਘ ਕਹਿਣਾ, ਮੈਂ ਗੁਰੂ ਦਾ ਸਿੰਘ ਹਾਂ। ਜਿੱਥੇ ਵੀ ਅੰਮ੍ਰਿਤ ਛਕਾਉਂਦੇ ਨੇ, ਅੰਮ੍ਰਿਤ ਇੱਕੋ ਹੀ ਹੈ ਸਾਧ, ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀਂ। ਅਤੇ ਜਦੋਂ ਗੁਰਸਿੱਖ ਨੇ ਅੰਮ੍ਰਿਤ ਛੱਕ ਲਿਆ, ਅੰਮ੍ਰਿਤ ਪੀਆ, ਸਤਿਗੁਰੂ ਦੀਆ, ਅਵਰ ਨਾ ਜਾਣਾ ਦੂਆ ਤੀਆ,
ਇਹ ਨਹੀਂ ਫਿਰ ਕਹਿਣਾ ਫਿਰ ਮੈਂ ਉਹਦਾ ਅੰਮ੍ਰਿਤ ਛਕਿਆ ਹੋਇਆ, ਫਿਰ ਤੂੰ ਗੁਰੂ ਨਾਲ ਨਹੀਂ ਜੁੜਿਆ, ਉਹਦੇ ਨਾਲ ਜੁੜਿਆ ਹੋਇਆ। ਫਿਰ ਆਪਾਂ ਨੂੰ ਗੁਰੂ ਨਾਲ ਜੋੜਿਆ ਸਤਸੰਗ ਜੀ, ਜਿੱਥੇ ਵੀ ਕੁਛ ਕਹਿੰਦਾ ਸਭ ਸਤਿਕਾਰਯੋਗ ਨੇ, ਪਰ ਅੰਮ੍ਰਿਤ ਗੁਰੂ ਦਾ ਸਤਸੰਗ ਜੀ, ਅਤੇ ਗੁਰੂ ਦਾ ਹੀ ਸਮਝ ਕੇ ਛਕਣਾ ਹੈ। ਕਿਸੇ ਦਾ ਅੰਮ੍ਰਿਤ ਕਹਿ ਕੇ ਨਹੀਂ ਕਦੇ ਵੀ ਛਕਣਾ ਇਹਨੂੰ। ਆ ਮਾਈ ਨੂੰ ਜਵਾਕ ਦੀ ਆਵਾਜ਼ ਨਹੀਂ ਸੁਣਦੀ, ਪਿੱਛੇ ਲੈ ਜਾਓ ਪਾਈ ਆ ਜਿਹੜਾ, ਆ ਟੀਂ ਟੀਂ ਜਿਹਾ ਕਰੀ ਜਾਂਦਾ ਜਵਾਕ। ਇਹ ਥੋੜ੍ਹੀ ਥੋੜ੍ਹੀ ਆਵਾਜ਼ ਵੀ ਡਿਸਟਰਬੇਸ਼ਨ ਖੜ੍ਹੀ ਪੈਦਾ ਕਰਦੀ ਰਹਿੰਦੀ ਹੈ। ਮਾਂ ਦਾ ਮੋਹ ਹੁੰਦਾ ਉਹਨੂੰ ਨਹੀਂ ਸੁਣਦਾ ਨਾ ਬੁਰਾ ਲੱਗਦਾ, ਪਰ ਇੱਥੇ ਆਵਾਜ਼ ਆਉਂਦੀ ਆਸੇ ਪਾਸੇ ਵੀ ਜਾਂਦੀ ਹੋਣੀ। ਹੁਣ ਟਿਕਾ ਇੰਨੀ ਕੁ ਆਵਾਜ਼ ਵੀ ਫਿਰ ਸਤਸੰਗ ਜੀ ਵਿਕਸ਼ੇਪਤਾ ਖੜ੍ਹੀ ਕਰਦੀ ਹੈ। ਫਿਰ ਕਲਗੀਧਰ ਪਾਤਸ਼ਾਹ ਨੇ ਇਸ ਨੂੰ ਖੰਡੇ ਬਾਟੇ ਦੇ ਅੰਮ੍ਰਿਤ ਵੀ ਤਬਦੀਲ ਕਰ ਦਿੱਤਾ। ਵਿਸਾਖੀ ਦਾ ਦਿਹਾੜਾ ਚੁਣਿਆ ਗਿਆ। ਦੋ ਤਿਉਹਾਰ ਗੁਰੂ ਘਰ 'ਚ ਮਨਾਏ ਜਾਂਦੇ ਸੀ, ਦੀਵਾਲੀ ਅਤੇ ਵਿਸਾਖੀ। ਇਹ ਤੀਸਰੇ ਪਾਤਸ਼ਾਹ ਤੋਂ ਮਨਾਉਣੇ ਸ਼ੁਰੂ ਹੋਏ ਨੇ। ਭਾਈ ਪਾਰੋ ਜੁਲਕਾ ਸਿੱਖ ਨੇ, ਗੁਰੂ ਅਮਰਦਾਸ ਮਹਾਰਾਜ ਦੇ ਸਿੱਖ ਨੇ ਬੇਨਤੀ ਕੀਤੀ ਸੀ ਕਿ ਮਹਾਰਾਜ ਗੁਰੂ ਘਰ 'ਚ ਕੋਈ ਜੋੜ ਮੇਲਾ ਰੱਖੋ, ਜਿੱਥੇ ਸੰਗਤ ਆਪਸ 'ਚ ਮਿਲੇ, ਪ੍ਰੇਮ ਵਧੇ ਅਤੇ ਅੱਗੇ ਪ੍ਰਚਾਰ ਵੀ ਹੁੰਦਾ। ਜਦੋਂ ਸੰਗਤ ਇਕੱਠੀ, ਕਿਹੜੇ ਇਲਾਕੇ ਤੋਂ ਆਏ ਹੋ ਜੀ? ਪੰਜਾਬ ਤੋਂ ਆਏ ਹਾਂ। ਤੁਹਾਡਾ ਕਿਹੜਾ ਇਲਾਕਾ ਜੀ? ਸਾਡਾ ਯੂਪੀ ਹੈ। ਤੁਸੀਂ ਕਦੇ ਯੂਪੀ ਆਏ? ਫਿਰ ਉੱਧਰ ਸਾਨੂੰ ਮਿਲ ਕੇ ਆਇਆ ਜੀ, ਹੁੰਦੇ ਹਾਂ ਇਕੱਠੇ ਜਦੋਂ ਆਪਾਂ ਜੋੜ ਮੇਲਿਆਂ 'ਤੇ। ਅਤੇ ਫਿਰ ਆਪਾਂ ਕਹਿੰਦੇ ਜਦੋਂ ਤੁਸੀਂ ਕਿਤੇ ਉੱਧਰ ਪੰਜਾਬ ਆਏ ਤਾਂ ਜ਼ਰੂਰ ਆਇਆ ਜੀ, ਉੱਧਰ ਵੱਧਦਾ ਨਾ ਪ੍ਰੇਮ, ਪ੍ਰਚਾਰ ਵੀ ਹੁੰਦਾ। ਫਿਰ ਦੋ ਜੋੜ ਮੇਲੇ ਰੱਖੇ ਗਏ, ਦੀਵਾਲੀ ਅਤੇ ਵਿਸਾਖੀ, ਕੁਦਰਤੀ 6 ਮਹੀਨਿਆਂ ਬਾਅਦ। ਹਰ ਇੱਕ ਸਿੱਖ ਨੂੰ ਕਿਸੇ ਭਾਵੇਂ ਕਾਬਲ, ਕੰਧਾਰ, ਪਿਸ਼ੌਰ, ਗਜਨੀ ਕਿਤੇ ਵੀ ਰਹਿੰਦਾ, ਉਹ ਅੰਮ੍ਰਿਤਸਰ ਅਤੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਦੇ ਹੁੰਦੇ ਸੀ। ਵਿਸਾਖੀ ਦਾ ਦਿਹਾੜਾ ਆਉਣ ਵਾਲਾ ਸੀ। ਕਈ ਮਹੀਨਿਆਂ ਤੋਂ ਅਨੰਦਪੁਰ ਸਾਹਿਬ ਤੋਂ ਉੱਪਰ ਪਹਾੜ ਦੇ ਵਿੱਚ ਇਕਾਂਤ ਇਕਾਂਤਵਾਸ ਮਹਾਰਾਜ ਰਹਿੰਦੇ ਨੇ। ਹਰ ਨੁਕਤੇ ਨੂੰ ਵਿਚਾਰ ਰਹੇ ਨੇ ਮਹਾਰਾਜ। ਕੌਮ ਨੂੰ ਕੋਈ ਸੰਦੇਸ਼ ਦੇਣਾ ਸੀ, ਹਰ ਗੱਲ ਨੂੰ ਬੜੇ ਨੁਕਤੇ ਨਾਲ ਬਰੀਕ ਵਿਚਾਰ ਰਹੇ ਨੇ ਮਹਾਰਾਜ। ਹੁਕਮਨਾਮੇ ਜਾਰੀ ਹੋ ਗਏ, ਚਿੱਠੀਆਂ ਪੱਤਰਿਕਾ ਚਲੀਆਂ ਗਈਆਂ ਜਿੱਥੇ ਜਿੱਥੇ ਨਾਨਕ ਨਾਮ ਲੇਵਾ ਸੰਗਤ ਰਹਿੰਦੀ ਸੀ। ਜਿੱਥੇ ਜਿੱਥੇ ਹੁਕਮਨਾਮੇ ਗਏ, ਚਿੱਠੀਆਂ ਗਈਆਂ, ਨਗਰਾਂ 'ਚ, ਸ਼ਹਿਰਾਂ 'ਚ ਢੰਡੋਰੇ ਫਰਾ ਤੇ ਸਿੱਖਾਂ ਨੇ ਕਿ ਅਨੰਦਪੁਰ ਸਾਹਿਬ ਤੋਂ ਹੁਕਮ ਆਇਆ ਕਿ ਸੰਗਤ ਨੇ ਵੱਧ ਤੋਂ ਵੱਧ ਅਨੰਦਪੁਰ ਸਾਹਿਬ ਪਹੁੰਚਣਾ। ਸੰਗਤ ਤੁਰ ਕੇ ਹਸਤਨਾਪੁਰ ਤੋਂ ਗਏ ਨੇ ਭਾਈ ਧਰਮ ਸਿੰਘ ਜੀ, ਪਿਆਰੇ ਭਾਈ ਧਰਮ ਸਿੰਘ। ਕੋਈ ਰਸਤਾ ਨਹੀਂ, ਜੰਗਲਾਂ ਦੇ ਰਸਤੇ, ਕਿਸੇ ਦਰਿਆ 'ਤੇ ਕੋਈ ਪੁਲ ਨਹੀਂ। ਜੰਗਲ, ਬੀਆਬਾਨ, ਸ਼ੇਰ, ਬਘਿਆੜ, ਚੀਤੇ, ਡਾਕੂ, ਲੁਟੇਰੇ, ਕਿੰਨਾ ਕੁ ਪਿਆਰ ਸੀ ਸਿੱਖ ਦੇ ਅੰਦਰ ਕਿ ਹਰ ਮੁਸ਼ਕਲ ਝੱਲ ਕੇ ਦਰਸ਼ਨ ਕਰਨ ਤੁਰ ਕੇ ਜਾਂਦਾ ਹੁੰਦਾ ਸੀ। ਅੱਜ ਸਿੱਖ ਨੂੰ ਉੱਠ ਕੇ ਸਵੇਰੇ ਗੁਰਦੁਆਰੇ ਮੱਥਾ ਟੇਕਣਾ ਵੀ ਔਖਾ ਹੋਇਆ। ਇਹ ਆਵਾਜ਼ ਆਉਂਦੀ ਹੈ ਪਈ ਬਾਬੇ ਗ੍ਰੰਥੀ ਜੀ ਦੀ, ਆਉਂਦੀ ਪਈ ਆਵਾਜ਼, ਇੱਥੇ ਸੁਣਦਾ ਪਿਆ ਕੋਈ ਨਹੀਂ, ਦੁੱਲਾ ਵੀ ਨਹੀਂ ਛੱਡਣਾ ਆਪਾਂ। ਕੰਨ ਤਾਂ ਸ਼ਾਇਦ ਤੇਰੇ ਸੁਣ ਲੈਣਗੇ, ਪਰ ਤੇਰੇ ਪਾਪ ਸੁਹਾਵੇ ਨਹੀਂ ਹੋਣੇ, ਨੇਤਰਾਂ ਨਾਲ ਗੁਰੂ ਦੇ ਦਰਸ਼ਨ ਨਹੀਂ ਹੋਏ ਸੰਗਤ ਦੇ, ਅਤੇ ਵਾਂਝਾ ਰਹਿ ਗਿਆ। ਲਾਇਆ ਕਰ ਹਾਜ਼ਰੀ ਸਵੇਰੇ ਸੱਚੇ ਪਾਤਸ਼ਾਹ ਦੇ ਘਰ। ਅਤੇ ਸਾਡੇ ਬਜ਼ੁਰਗ ਕਹਿੰਦੇ ਸੀ ਜਿਹੜੇ ਉੱਦਮ ਕਰਦੇ ਨੇ ਉਹ ਦੂਜਿਆਂ ਨਾਲੋਂ ਤਰੱਕੀ ਕਰ ਜਾਂਦੇ ਨੇ, ਅਤੇ ਜਿਹੜਾ ਅੰਮ੍ਰਿਤ ਵੇਲੇ ਉੱਠ ਗਿਆ ਨਾ ਕੁਛ ਮਾੜਾ ਮੋਟਾ ਕਰ ਹੀ ਲੈਂਦਾ ਆਪਣੇ ਭਲੇ ਵਾਸਤੇ। ਉੱਦਮ ਕਰਨਾ ਚਾਹੀਦਾ, ਐਵੇਂ ਵੇਸਲੇ ਨਹੀਂ ਹੋਣਾ ਚਾਹੀਦਾ। ਵਹੀਰਾਂ ਘੱਤ ਕੇ ਸੰਗਤਾਂ ਅਨੰਦਪੁਰ ਸਾਹਿਬ ਨੂੰ ਆ ਰਹੀਆਂ। ਚਾਰ ਸਪੇਰੇ ਅਨੰਦਪੁਰ ਸਾਹਿਬ ਦੇ ਲੰਗਰ ਲੱਗੇ ਨੇ, ਤਿਆਰੀ ਹੋ ਰਹੀ ਇੱਧਰ।
ਬਹੁਤ ਵੱਡਾ ਪੰਡਾਲ ਸਜਾਇਆ ਗਿਆ ਅਨੰਦਪੁਰ ਸਾਹਿਬ ਦੀ ਉੱਚੀ ਠੇਰੀ 'ਤੇ। ਉੱਚੀ ਜਗ੍ਹਾ 'ਤੇ ਮਹਾਰਾਜ ਦਾ ਤਖ਼ਤ ਲੱਗਿਆ। ਸਾਰੀ ਰਾਤ ਕੀਰਤਨ ਹੁੰਦਾ ਰਿਹਾ। ਪੰਡਾਲ ਦੇ ਸਾਰੇ ਪਾਸੇ ਸ਼ਬਦ ਲਿਖ ਕੇ ਲਾਏ ਹੋਏ ਨੇ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਨਕਾ ਤਉ ਆਓ ਹਮਾਰੇ ਪਾਸ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨਕਾ ਤਉ ਆਓ ਹਮਾਰੇ ਪਾਸ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨਾ ਕਹਾਓ, ਖੇਤ ਜੋ ਮਾਂਡਿਓ ਸੂਰਮਾ, ਆਪ ਜੂਜਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛੱਡੈ ਖੇਤ। ਸੰਗਤ ਪੜ੍ਹਦੀ ਹੈ ਸ਼ਬਦ ਨਾਲੇ ਵਿਚਾਰ ਕਰਦੀ ਹੈ ਵੀ ਥਾਂ ਥਾਂ 'ਤੇ ਵੀਰ ਰਸ ਦੇ ਸ਼ਬਦ ਲਿਖੇ ਪਏ ਨੇ। ਸਵੇਰੇ ਆਸਾ ਜੀ ਦੀ ਵਾਰ ਦਾ ਭੋਗ ਪੈ ਗਿਆ। ਅੱਜ ਮਹਾਰਾਜ ਦਰਬਾਰ 'ਚ ਨਹੀਂ ਆਏ, ਕੱਲ੍ਹ ਬੇਨਤੀ ਕੀਤੀ ਸੀ ਕਿ ਸਾਰੇ ਗੁਰੂ ਸਾਹਿਬਾਨ ਅੰਮ੍ਰਿਤ ਵੇਲੇ ਆਸਾ ਦੀ ਵਾਰ ਵਿੱਚ ਹਾਜ਼ਰੀ ਲਾਇਆ ਕਰਦੇ ਸੀ, ਸਿੱਖਿਆ ਦੇਣੀ ਸੀ ਨਾ ਸਾਨੂੰ। ਜਿਹਨੇ ਕਹਿਣਾ ਉਹਨੂੰ ਆਪ ਕਰਨਾ ਪਏਗਾ ਪਹਿਲਾਂ, ਤਾਂ ਉਹਦਾ ਅਸਰ ਹੋਏਗਾ। ਅਤੇ ਅੱਜ ਮਹਾਰਾਜ ਨਹੀਂ ਆਏ, ਸਮਾਪਤੀ ਹੋ ਗਈ। ਅਤੇ ਤਖ਼ ਦੇ ਪਿਛਲੇ ਪਾਸੇ ਮਾੜੀ ਜਿਹੀ ਕਨਾਤ ਹਿੱਲੀ, ਹੱਥ ਵਿੱਚ ਨੰਗੀ ਕਿਰਪਾਨ, ਕਿਰਪਾ ਆਨ, ਸਾਡੇ 'ਤੇ ਕਿਰਪਾ ਕਰਨ ਵਾਸਤੇ ਸੱਚੇ ਪਾਤਸ਼ਾਹ ਨੇ ਅੱਜ ਨੰਗੀ ਕਿਰਪਾਨ ਹੱਥ ਵਿੱਚ ਫੜੀ। ਤਲਵਾਰ ਨਹੀਂ ਖਾਲਸਾ ਰੱਖਦਾ ਕਦੇ ਵੀ, ਗੁਰਸਿੱਖ ਤਲਵਾਰ ਨਹੀਂ ਰੱਖਦਾ। ਤਲਵਾਰ ਤਾਂ ਔਰੰਗਜ਼ੇਬ ਵੀ ਰੱਖਦਾ ਸੀ, ਜਹਾਂਗੀਰ ਵੀ ਰੱਖਦਾ ਸੀ, ਸ਼ਾਹਜਹਾਨ ਵੀ ਰੱਖਦਾ ਸੀ। ਤਲਵਾਰ ਤਾਂ ਅਕਬਰ ਕੋਲ ਵੀ ਹੁੰਦੀ ਸੀ, ਪਰ ਸਾਨੂੰ ਗੁਰੂ ਜੀ ਨੇ ਕਿਰਪਾਨ ਬਖਸ਼ੀ ਹੈ, ਗਊ ਗਰੀਬ ਅਤੇ ਕਿਰਪਾ ਅਤੇ ਆਪਣੀ ਆਨ ਇੱਜ਼ਤ ਦੀ ਰਾਖੀ ਵਾਸਤੇ ਕਿਰਪਾਨ ਰੱਖਦਾ ਗੁਰਸਿੱਖ ਆਪਣੇ ਕੋਲ। ਇਹ ਕਿਰਪਾਨ ਸਾਨੂੰ ਬਖਸ਼ੀ ਹੈ, ਗਊ ਗਰੀਬ ਅਤੇ ਕਿਰਪਾ, ਜ਼ੁਲਮ ਹੋ ਰਿਹਾ, ਧੱਕਾ ਹੋ ਰਿਹਾ, ਉਹਦੀ ਰੱਖਿਆ ਕਰਨੀ, ਕਿਰਪਾ ਕਰਨੀ ਉਹਦੇ ਉੱਤੇ। ਸੋ ਸਤਿਸੰਗ ਜੀ, ਤਖ਼ਤ 'ਤੇ ਆ ਕੇ ਮਹਾਰਾਜ ਖੜ੍ਹ ਗਏ। ਵਿਦਵਾਨਾਂ ਨੇ ਉਸ ਵੇਲੇ 80,000 ਦਾ ਇਕੱਠ ਲਿਖਿਆ ਪੰਡਾਲ ਦੇ ਵਿੱਚ। ਅੱਜ ਤੋਂ 323 ਸਾਲ ਪਹਿਲਾਂ ਦੀ ਗੱਲ ਹੈ, 21 ਚੱਲ ਰਿਹਾ, ਇਹ 1699 ਦੀ ਗੱਲ ਹੈ, ਅਤੇ ਹੁਣ 2021 ਆ ਗਿਆ। 300 ਸਾਲਾਂ ਖਾਲਸੇ ਦਾ ਮਨਾਇਆ ਆਪਾਂ 1999 ਵਿੱਚ, ਅਤੇ 323 ਸਾਲ ਦੀ ਗੱਲ ਹੈ ਜਦੋਂ ਸਿੱਖਾਂ ਦੀ ਗਿਣਤੀ ਬੜੀ ਘੱਟ ਸੀ, ਰਾਹ ਖਹਿੜੇ ਬੜੇ ਮੁਸ਼ਕਲ ਸੀ, ਤੁਰ ਕੇ ਸੰਗਤ ਜਾਂਦੀ ਸੀ। ਬਹੁਤ ਵੱਡਾ ਉਸ ਵੇਲੇ ਦਾ ਇਕੱਠ ਮੰਨਿਆ ਗਿਆ, 80,000 ਦਾ ਇਕੱਠ, ਅਤੇ ਸਾਰੇ ਗੁਰੂ ਦਾ ਹੁਕਮ ਮੰਨ ਕੇ ਆਏ ਹੋਏ ਨੇ ਅਨੰਦਪੁਰ ਸਾਹਿਬ। ਅੱਜ ਜਿੰਨੇ ਤੁਸੀਂ ਬੈਠੇ ਹੋ ਹਜ਼ਾਰਾਂ ਦੀ ਗਿਣਤੀ 'ਚ, ਤੁਸੀਂ ਸਾਰੇ ਗੁਰੂ ਨਾਲ ਪ੍ਰੇਮ ਰੱਖਣ ਵਾਲੇ ਆਏ ਹੋ। ਜਿਨ੍ਹਾਂ ਦਾ ਨਹੀਂ ਪ੍ਰੇਮ, ਤਾਂ ਪਿੰਡ ਵਾਲੇ ਵੀ ਨਹੀਂ ਆਏ ਉੱਥੇ, ਉਹ ਕਹਿੰਦੇ ਇਹਨਾਂ ਦਾ ਕੰਮ ਇਹੀ ਹੈ, ਇਹ ਤਾਂ ਵਿਹਲੇ ਬੰਦੇ, ਹੋਰ ਕੰਮ ਜੋ ਕੋਈ ਨਹੀਂ, ਇੱਥੋਂ ਹਟਣਗੇ ਉੱਥੇ ਹੋਰ ਕਿਤੇ ਜਾ ਕੇ ਸ਼ੁਰੂ ਕਰ ਲੈਣਗੇ। ਇਹ ਭਾਗਹੀਨ ਤੇਰੋ ਦਰਸ਼ਨ ਨਾਹੀਂ, ਬਿਨਾਂ ਭਾਗਾਂ ਤੋਂ ਨਹੀਂ। ਮਨਮੁਖ ਨਾਮ ਵਿਹੋਣਿਆ ਤਿੱਖ ਮੋਇਆ ਕੰਧੀ ਪਾਸ, ਪਿਆਸਾ ਬੰਦਾ ਦਰਿਆ ਦੇ ਕੰਢੇ 'ਤੇ ਬਹਿ ਕੇ ਪਿਆਸਾ ਮਰੀ ਜਾਂਦਾ ਹੈ, ਕਸੂਰ ਕਿਹਦਾ। ਦੂਰੋਂ ਦੂਰੋਂ ਸੰਗਤ ਆਈ ਹੈ, ਅਤੇ ਜੇ ਕੋਲ ਆ ਕੇ ਵੀ ਲਾਹਾ ਨਹੀਂ ਲੈ ਸਕਿਆ, ਫਿਰ
ਉਹ ਵਿਚਾਰੇ ਕਿਆ ਕਰੈ ਜਾਂ ਭਾਗ ਤੁਰ ਮੰਦੇ, ਉਹ ਵਿਚਾਰੇ ਚਾਰਾ ਹੀ ਨਹੀਂ ਕਰ ਸਕਦੇ। ਸਾਰੀ ਸੰਗਤ ਦਾ ਧਿਆਨ ਸੱਚੇ ਪਾਤਸ਼ਾਹ ਵੱਲ ਹੋ ਗਿਆ, ਚੁੱਪ ਛਾ ਗਈ। ਬੜੀ ਬੁਲੰਦ ਆਵਾਜ਼ ਨਾਲ ਕਲਗੀਧਰ ਪਾਤਸ਼ਾਹ ਨੇ ਹੁਕਮ ਕੀਤਾ ਸੰਗਤ ਨੂੰ, ਕੋਈ ਸਿੱਖ ਉੱਠ ਕੇ ਆਓ, ਆਪਣਾ ਸਿਰ ਗੁਰੂ ਦੇ ਚਰਨਾਂ 'ਚ ਭੇਟਾ ਕਰੋ। ਸੁਣਿਆ, ਕੋਈ ਉੱਚੀ ਸਾਹ ਨਹੀਂ ਲੈਂਦਾ, ਮਹਾਰਾਜ ਵੱਲ ਦੇਖਦਾ ਕੋਈ ਨਹੀਂ, ਚੁੱਪ ਛਾ ਗਈ ਸਾਰੇ ਪੰਡਾਲ ਦੇ ਵਿੱਚ। ਮੌਤ ਐਸੀ ਚੀਜ਼ ਹੈ, ਜਦੋਂ ਸੁਣਿਆ ਬਾਜ਼ਾਰ ਸੁੰਨੇ ਹੋ ਗਏ, ਸੜਕਾਂ ਖਾਲੀ ਹੋ ਗਈਆਂ, ਲੋਕ ਬੂਹੇ ਬੰਦ ਕਰਕੇ ਘਰਾਂ 'ਚ ਬੈਠੇ ਸੀ, ਮੌਤ ਤੋਂ ਡਰਦੇ ਸੀ। ਮੌਤ ਐਸੀ ਚੀਜ਼ ਹੈ ਸਾਧ ਸੰਗਤ, ਚੁੱਪ ਛਾ ਗਈ, ਕੋਈ ਨਹੀਂ ਉੱਠਿਆ ਹੈ। ਫਿਰ ਆਖਿਆ, ਮੇਰੇ ਅਖਵਾਉਣ ਵਾਲਿਓ, ਗੁਰੂ ਇੱਕ ਸਿਰ ਦੀ ਮੰਗ ਕਰ ਰਿਹਾ ਹੈ, ਕੋਈ ਉੱਠੋ, ਆਪਣਾ ਸਿਰ ਗੁਰੂ ਚਰਨਾਂ 'ਚ ਹਾਜ਼ਰ ਕਰੋ। ਇਹ ਜਦੋਂ ਵਿਚਾਰ ਚੱਲਦੀ ਹੁੰਦੀ ਨਾ, ਆਪਣੇ ਮਨ 'ਚ ਕਵਾਲਾ ਜਿਹਾ ਆਉਂਦਾ, ਜੇ ਮੈਂ ਉੱਥੇ ਅਨੰਦਪੁਰ ਸਾਹਿਬ ਹੁੰਦਾ, ਉੱਠ ਕੇ ਹਾਜ਼ਰ ਹੋ ਜਾਣਾ ਸੀ ਮੈਂ। ਆਉਂਦਾ ਨਾ ਕਦੇ ਕਦੇ, ਇਹ ਤਾਂ ਸਿਰ ਦੇਣ ਦੀ ਗੱਲ ਹੈ, ਅਮਰ ਛਕਣ ਵਾਸਤੇ ਕੋਈ ਨਹੀਂ ਆਉਣ ਨੂੰ ਤਿਆਰ। ਉਹ ਤਾਂ ਸਿਰ ਦੇਣ ਦੀ ਬਾਤ ਸੀ ਨਾ, ਅਤੇ ਜੇ ਅੱਜ ਅਨਾਊਂਸਮੈਂਟ ਕਰਦੀ ਨਾ ਭੋਗ ਵੇਲੇ, ਜਦ ਸਮਾਪਤੀ ਹੋਣੀ ਹੈ, ਵੀ ਕੱਲ੍ਹ ਨੂੰ ਜਿੰਨੀ ਸੰਗਤ ਆਏਗੀ ਸਭ ਨੂੰ ਅੰਮ੍ਰਿਤ ਛਕਾਇਆ ਜਾਏਗਾ, ਆਉਣਾ ਹੀ ਨਹੀਂ ਕਿਸੇ ਨੇ, ਉਹੀ ਆਉਣਗੇ ਜਿਨ੍ਹਾਂ ਨੇ ਛਕਿਆ। ਅੱਜ ਨਾ ਜਾਇਆ ਜੇ, ਅੰਮ੍ਰਿਤ ਦਾ ਬਾਟਾ ਤਿਆਰ ਹੀ ਅੱਗੇ ਚੱਲ। ਦੇਖੋ, ਸ਼ਰਾਬ ਤਾਂ ਬਿਨਾਂ ਗੁਰੂ ਦੇ ਕਹਿਣ ਤੋਂ ਵੀ ਪੀ ਲੈਂਦਾ ਹੈ, ਜਿਹਦੇ ਪੀਤਿਆਂ 'ਤੇ ਪਹਿਲਾਂ ਲੀਵਰ ਖਤਮ ਹੁੰਦਾ, ਫਿਰ ਗੁਰਦੇ ਖਤਮ ਹੁੰਦੇ ਨੇ, ਇੱਥੇ ਨਰਕ ਭੋਗਦਾ ਅਤੇ ਅੱਗੇ ਨਰਕਾਂ ਦਾ ਅਧਿਕਾਰੀ ਬਣ ਜਾਂਦਾ। ਕਿਸੇ ਗ੍ਰੰਥ 'ਚ ਨਹੀਂ ਲਿਖਿਆ, ਕਿਸੇ ਗੁਰੂ ਅਵਤਾਰ, ਕਿਸੇ ਬਜ਼ੁਰਗ ਨੇ ਨਹੀਂ ਆਖਿਆ, ਕਾਕਾ ਤੂੰ ਪੀ ਲਿਆ ਕਰ, ਕੱਖ ਨਹੀਂ ਹੁੰਦਾ। ਠੀਕਰੀਆਂ ਦਿਮਾਗ ਦੀਆਂ ਉਹਨਾਂ ਨੇ ਭੰਨ ਲਈਆਂ, ਅਤੇ ਜਿਹੜੇ ਗੁਰੂ ਦੀ ਹਜ਼ੂਰੀ 'ਚ ਬੈਠੇ ਉਹਨਾਂ ਨੂੰ ਪੁੱਛ ਲਓ ਵੀ ਪੀ ਲਿਆ ਕਰੀਏ ਮਹਾਰਾਜ, ਅਤੇ ਬਾਬਾ ਗ੍ਰੰਥੀ ਜੀ ਬੈਠੇ ਨੇ, ਤੂੰ ਇੱਧਰ ਬਾਬਾ ਸਾਹਿਬ ਸਿੰਘ ਬੈਠੇ ਨੇ, ਟਕਸਾਲ ਦੇ ਵਿਦਿਆਰਥੀ ਨੇ, ਇਹਨਾਂ ਨੂੰ ਪੁੱਛ ਲਿਆ ਜੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਕਹਿੰਦੇ ਨੇ। ਅਸੀਂ ਮੱਥਾ ਤਾਂ ਟੇਕਦੇ ਹਾਂ, ਵੈਸੇ 10 ਰੁਪਈਏ ਵੀ ਟੇਕੀਦੇ ਨੇ, ਉਂਝ ਸੰਗਰਾਂਦ ਨੂੰ ਤਾਂ ਜਾ ਹੀ ਆਉਂਦੇ ਹੁੰਦੇ ਹਾਂ, ਤੇਰਾ ਮੱਥਾ ਟੇਕਿਆ ਤਾਂ ਪ੍ਰਵਾਨਾ, ਜੋ ਗੁਰੂ ਹੁਕਮ ਕਹਿੰਦਾ ਤੂੰ ਮੰਨੇ। ਮਹਾਰਾਜ ਦਾ ਹੁਕਮ ਹੈ, ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ, ਜਿੱਤ ਪੀਤਾ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਕਵਿਤਾ ਨਹੀਂ, ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ, ਉਹ ਤੈਨੂੰ ਤੇਰੇ ਗੁਰੂ ਦਾ ਹੁਕਮ ਹੈ, ਧੱਕੇ ਖਾਏਗਾ ਗੁਰੂ ਦੇ ਦਰ 'ਤੇ, ਤੈਨੂੰ ਨਹੀਂ ਢੋਈ ਮਿਲਣੀ। ਅਤੇ ਅੰਮ੍ਰਿਤ ਛਕਣ ਵਾਸਤੇ ਥਾਂ ਥਾਂ 'ਤੇ ਮਹਾਰਾਜ ਕਹਿੰਦੇ ਨੇ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਦਾ, ਰੰਗ ਤਮਾਸਾ ਪੂਰਨ ਆਸਾ, ਕਬੂ ਨਾ ਵਿਆਪੇ ਚਿੰਤਾ। ਉਹ ਗੁਰੂ ਦੋਹਾਂ ਜਹਾਨਾਂ ਦੀ ਤੇਰੀ ਜ਼ਿੰਮੇਵਾਰੀ ਲੈਂਦਾ ਹੈ, ਤੂੰ ਛਕਣ ਨੂੰ ਤਿਆਰ ਨਹੀਂ। ਅਤੇ ਪੁੱਛੀਏ ਬਾਈ, ਅੰਮ੍ਰਿਤ ਚੰਗਾ ਹੁੰਦਾ ਕਿ ਸ਼ਰਾਬ ਚੰਗੀ ਹੁੰਦੀ ਹੈ? ਨਹੀਂ, ਚੰਗਾ ਤਾਂ ਅੰਮ੍ਰਿਤ ਹੀ ਹੁੰਦਾ, ਸ਼ਰਾਬ ਤਾਂ ਨਹੀਂ ਚੰਗਾ। ਤੈਨੂੰ ਇਹ ਵੀ ਪਤਾ ਚੰਗਾ ਨਹੀਂ, ਤੇਰੀ ਮਾਇਆ ਦਾ ਵੀ ਫਾਇਦਾ ਨਹੀਂ, ਤੇਰੇ ਸਰੀਰ ਦਾ ਵੀ ਫਾਇਦਾ ਨਹੀਂ, ਤੇਰੇ ਪਰਿਵਾਰ ਦਾ ਵੀ ਫਾਇਦਾ ਨਹੀਂ, ਅਤੇ ਜਿਹਦੇ 'ਚ ਸਾਰੇ ਨੁਕਸਾਨ ਨੇ, ਉਹ ਤਾਂ ਤੂੰ ਬਿਨਾਂ ਕਹਿਣ ਤੋਂ ਵੀ ਨਹੀਂ ਛੱਡ ਰਿਹਾ, ਪੀ ਰਿਹਾ। ਅਤੇ ਜਿਹਨੂੰ ਗੁਰੂ ਪੁਕਾਰ ਪੁਕਾਰ ਕੇ ਕਹਿੰਦੇ ਨੇ, ਪੀਵਹੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਉਹ ਸਫਲਾ ਹੋ ਜਾਏਗਾ, ਉਹ ਭਲਿਆ ਤੇਰਾ ਜਨਮ ਮੁੜ ਕੇ ਨਹੀਂ ਮਿਲਣਾ। ਡੰਗਰਾਂ ਨੂੰ ਥੋੜ੍ਹਾ ਕਹਿੰਦਾ ਕੋਈ ਗੁਰਦੁਆਰੇ ਆਇਆ ਕਰੋ, ਜਾਨਵਰਾਂ ਨੂੰ ਥੋੜ੍ਹਾ ਕਹਿੰਦਾ ਕੋਈ ਬਾਣੀ ਪੜ੍ਹਿਆ ਕਰੋ, ਇੱਕ ਤੈਨੂੰ ਕਹਿੰਦੇ ਨੇ ਅੰਮ੍ਰਿਤ ਛੱਕ ਕੇ ਨਾਮ ਜਪਿਆ ਕਰੋ, ਇਹ ਭਲਾ ਹੋ ਜਾਏਗਾ ਤੇਰਾ, ਮੁੜ ਕੇ ਨਹੀਂ ਤੈਨੂੰ ਕਿਸੇ ਨੇ ਕਹਿਣੀ ਇਹ ਗੱਲ। ਆ ਛੱਡਦੇ ਮਨ ਮਾਨੀਆਂ, ਸਦਾ ਨਹੀਂ ਚੱਲਣੀਆਂ ਤੇਰੀਆਂ, ਕੀ ਪਤਾ ਕਿਸ ਦਿਨ ਸਾਈਆਂ ਲੱਕੜਾਂ ਦੇ ਢੇਰ 'ਤੇ ਧਰ ਦੇਣਾ ਚੱਕ ਕੇ,
मुड़ के भटकदा फिरेगा दुखी होए। सतसंग जी जदों तीजी आवाज दित्ती सिर देण दी गल हो रही है जे बेनती करदी ने कल नूं जिन्नी क संगत आ गई उन्हां नूं अमर छका ही देना ते माइयां ने भी नहीं कल नूं चल भाइयां दा मन्निया वी पींदे ने माइयां ने भी नहीं आउणा अज ना जाए जो उत्थे अमर तैयार है। ये कहते हैं खाण पीन का टाइम है ता नहीं छकते आ जड़े अमृतधारी ने इन्हों का गल का ऑपरेशन हो जाता उदू बाद खाण पीन भी इन्हों का बंद हो जाता गल खा पी नहीं सकते वो जिन्हों तू खाण पीन वाली समझदा ना अपने घर कुत्ते अगे रख के देख ली जी पी लिया सानू दस दे जी कल शाम तक असं इत हाँ वो तू तो इंसान है जा 84 लाख जूंदा बादशाह है प्रैक्टिकल कर लिया जे कौली च पा के रख दे जी अगे जिहड़ी गल तो गुरु तो बेमुख होया फिरदा ना। महाराज कहिंदे फिर भी जदों जूनियां धक्के खाण तो बाद भी भला तेरा फिर गुरु वाले बन के आना जे को गुर ते बेमुख होवै बिन सतगुर मुक्त न पावै पावै मुक्त न होर थे कोई पुछो बिवेकियां जाए अनेक जूनी भरम आवै बिन सतगुर मुक्त न पाए फिर भी नहीं खेड़ा जुटना ते फिर हुण क्यों ना अपना भला करा लिए बई फिर जो जूनियां च भटकन तो बाद भी गुरु वाले बन के भला होना है फिर अब तो समा है सफला कर लेना चाहिए। महाराज कहते हो जिन्हें आना सिर अपना तिल धर तली दे धर के आयो तो सतसंग तीजी बारी एक पास्यों सिख उठाया हाथ जोड़े ने अखां दे छप्पर नीवें करके तुरिया आउंदा सतगुरु महाराज कहिंदे की नाम तेरा महाराज मेरा नाम दया राम कित्थों आया मैं लाहौर तो आया महाराज ये गल्लां बातां वाली कन्नां च फूक मारन वाली सिक्खी नहीं कन्नां बाटी कुर तू मेरा चेला ते मैं तेरा गुर तेरा सिर धड़ तो लैदा होना है दया राम सोच लै ये कोई गल्लां बातां वाली सिक्खी नहीं है उन्हूं संबोधन करके कलगीधर पातशाह महाराज कहिंदे ने सिर धर के तली दे उत्ते आ जा लंघना प्रेम दी गली ओए सिर धर के तली दे उत्ते आ जा लंघना प्रेम दी गली लंघना लंघना जे प्रेम दी गली सिर तार के तली दे उते तली दे उते आ जावे लंघने फिर धार के कली दे उते आ जा लंघना प्रेम दी गली लंघना जे प्रेम दी नराते हन मेरे बाजा वाले मेरे बाजा सूत के पकौती बोले संगत नू खाल के
ਸਿੱਖ ਏ ਭਗਤੀ ਸਿਰ ਮੰਗਦੀ ਆਓ ਕੋਈ ਸਿੱਖ ਏ ਭਗਤੀ ਸਿਰ ਮੰਗਦੀ ਭਗਤੀ ਸਿਰ ਮੰਗਦੀ ਔਖੜੀਆਂ ਵਾਟ ਪੈਰ ਪੱਟਣਾ ਸੰਭਾਲ ਕੇ ਇਸ ਗਲੀ ਲੰਘਣਾ ਤਾਂ ਸੀਸ ਕਰੋ ਤਲੀਆਂ ਤੇ ਇਸ ਗਲੀ ਆਓ ਦਿਲ ਪੁੱਛ ਪੜਤਾਲ ਕੇ ਦੇਗ ਪਾਉਂਦੀ ਹੈ ਦਵਾਈ ਅੱਜ ਪਾਉਂ ਕੋਈ ਤਾਂ ਬਜਾਓ ਰਾਤ ਆਪਣੀ ਪਿਆਲ ਕੇ ਮਹਾਰਾਜ ਕਹਿੰਦੇ ਦਇਆ ਰਾਮ ਸੋਚ ਲੈ ਤੇਰਾ ਸਿਰ ਧੜ ਤੋਂ ਲੈਦਾ ਕੀਤਾ ਜਾਣਾ ਭਾਈ ਦਇਆ ਰਾਮ ਹੱਥ ਜੋੜ ਕੇ ਕਹਿੰਦਾ ਮਹਾਰਾਜ ਜਿੱਦਣ ਸਿੱਖ ਗੁਰੂ ਕੀ ਸਿੱਖੀ ਧਾਰਨ ਕਰਦਾ ਤਨ ਮਨ ਧਨ ਗੁਰੂ ਦਾ ਹੋ ਜਾਂਦਾ ਤਨ ਮਨ ਧਨ ਗੁਰੂ ਦਾ ਸੀ ਗੁਰੂ ਸਿਰ ਮੰਗ ਰਿਹਾ ਸੀ ਮੈਨੂੰ ਪਹਿਲੇ ਹੁਕਮ ਨਾਲ ਉੱਠ ਕੇ ਹਾਜ਼ਰ ਹੋ ਜਾਣਾ ਚਾਹੀਦਾ ਸੀ ਮੈਂ ਭੁੱਲ ਕੀਤੀ ਹੈ ਮਹਾਰਾਜ ਤੀਜੇ ਹੁਕਮ ਨਾਲ ਉੱਠ ਕੇ ਆਇਆ ਮਾਫ਼ ਕਰ ਦਿਓ ਮੈਨੂੰ ਇਹ ਸਿਰ ਤੁਹਾਡੇ ਚਰਨਾਂ 'ਚ ਹਾਜ਼ਰ ਹੈ ਇਹਨੂੰ ਜਿਵੇਂ ਜੀ ਕਰਦਾ ਵਰਤੋ ਇਸ ਤੋਂ ਅੱਗੇ ਵਿਦਵਾਨਾਂ ਨੇ ਲਿਖਿਆ ਮਹਾਰਾਜ ਪਿੱਛੇ ਤੰਬੂ 'ਚ ਲੈ ਗਏ ਕੀ ਹੋਇਆ ਗੁਰੂ ਜਾਣੇ ਗੁਰੂ ਦਾ ਕੰਮ ਜਾਣੇ ਕਿਸੇ ਨੇ ਲਿਖਿਆ ਕਸਵੱਟੀ ਸੀ ਗੁਰੂ ਨੇ ਸਿਰ ਮੰਗੇ ਸਿੱਖਾਂ ਨੇ ਦੇ ਦਿੱਤੇ ਗੁਰੂ ਲਵੇ ਸਿਰ ਜਾਂ ਨਾ ਲਵੇ ਅਤੇ ਕਈਆਂ ਨੇ ਹੋਰ ਕੁਛ ਹੀ ਲਿਖਿਆ ਖਾਣ ਪੀਣ ਵਾਲਿਆਂ ਨੇ ਕਿਉਂਕਿ ਉਹਨਾਂ ਨੇ ਰਾਹ ਬਣਾਉਣਾ ਹੁੰਦਾ ਨਾ ਪ੍ਰਸਾਦ ਸਿੰਘ ਜੀ ਹਰ ਇੱਕ ਥਾਂ 'ਤੇ ਜਿੱਥੇ ਇਕੱਠ ਹੁੰਦਾ ਉੱਥੇ ਗੌਰਮੈਂਟ ਦੀ ਸੀ ਆਈ ਡੀ ਬੈਠੀ ਹੁੰਦੀ ਇੱਥੇ ਵੀ ਜ਼ਰੂਰ ਬੈਠੀ ਹੋਣੀ ਪਰ ਸੱਚ ਦੀ ਕੋਈ ਸੀ ਆਈ ਡੀ ਨਹੀਂ ਹੈ ਸੱਚ ਨੂੰ ਡਰ ਹੀ ਨਹੀਂ ਹੈ ਜੀ ਜੀ ਸਦਕੇ ਜਾ ਕੋਈ ਦੱਸੇ ਸੀ ਆਈ ਡੀ ਵਾਲਾ ਉੱਥੇ ਲੰਗਰ ਚੱਲਦਾ ਸੀ ਕਥਾ ਕੀਰਤਨ ਹੋ ਰਿਹਾ ਸੀ ਜੀ ਸਦਕੇ ਕੋਈ ਸੀ ਆਈ ਡੀ ਕਰੇ ਅਤੇ ਕਲਗੀਧਰ ਪਾਤਸ਼ਾਹ ਦੇ ਉਸ ਸਮੇਂ ਦੀ ਸਰਕਾਰ ਨਾਲ ਕਈ ਜੰਗ ਪਹਿਲਾਂ ਹੋ ਚੁੱਕੇ ਅਤੇ ਜ਼ਰੂਰੀ ਸੀ ਗੌਰਮੈਂਟ ਦੀ ਸੀ ਆਈ ਡੀ ਇੱਕ ਮੁਸਲਮਾਨ ਕਾਜੀ ਪੰਡਿਤ ਬਣ ਕੇ 6 ਮਹੀਨਿਆਂ ਤੋਂ ਆਨੰਦਪੁਰ ਸਾਹਿਬ ਰਹਿ ਰਿਹਾ ਰੋਜ਼ ਦੀ ਰਿਪੋਰਟ ਦਿੱਲੀ ਭੇਜ ਰਿਹਾ ਅੱਜ ਆਨੰਦਪੁਰ ਸਾਹਿਬ ਕੀ ਹੋ ਰਿਹਾ ਉਦਣ ਦੀ ਰਿਪੋਰਟ ਵੀ ਉਹਨੇ ਭੇਜੀ ਹੈ ਅੱਖੀਂ ਦੇਖ ਰਿਹਾ ਰਿਪੋਰਟ ਲਿਖ ਦਿੱਤੀ ਆ ਪੇਸ਼ ਹੋ ਗਿਆ ਖੰਡੇ ਬਾਟੇ ਦਾ ਅਮਰ ਛੱਕ ਕੇ ਸਿੰਘ ਸੱਜ ਗਿਆ ਸੀ ਉਹ ਜਦ ਅੱਖੀਂ ਦੇਖ ਲਿਆ ਸਾਰਾ ਕੁਝ ਉਹ ਕਹਿੰਦਾ ਗੁਰੂ ਜੀ ਨੇ ਤਖ਼ਤ ਉੱਤੇ ਸਿਰ ਲਏ ਨੇ ਸੀ ਆਈ ਡੀ ਵਾਲਾ ਇਹ ਗੱਲ ਸਾਰੇ ਪ੍ਰਚਾਰਕ ਕਹਿੰਦੇ ਨੇ ਜਦੋਂ ਪਹਿਲਾਂ ਸਿਰ ਲਿਆ ਤਾਂ ਅੱਧਾ ਪੰਡਾਲ ਖਾਲੀ ਹੋ ਗਿਆ ਕਿਉਂਕਿ ਸੀਨ ਇਹੋ ਜਿਹਾ ਸੀ ਦੇਖਿਆ ਨਹੀਂ ਸੀ ਜਾ ਰਿਹਾ ਜੇ ਪੜਦੇ 'ਚ ਹੁੰਦਾ ਫਿਰ ਉੱਠ ਕੇ ਨਹੀਂ ਸੀ ਭੱਜਦਾ ਕੋਈ ਵੀ ਕੀ ਪਤੰਦਰ ਹੁੰਦਾ ਕੀ ਨਹੀਂ ਉੱਥੇ ਸਭ ਕੁਛ ਅੱਖੀਂ ਦੇਖਿਆ ਜਾ ਰਿਹਾ ਸੀ ਅਤੇ ਲੋਕ ਸੰਗਤ ਉੱਠਦੀ ਉੱਠ ਕੇ ਭੱਜਦੀ ਨਹੀਂ ਸੀ ਬੈਠੇ ਬੈਠੇ ਤੁਰੇ ਜਾਂਦੇ ਪੰਡਾਲ ਤੋਂ ਬਾਹਰ ਜਾ ਕੇ ਭੱਜਦੇ ਸੀ ਫਿਰ ਮਿੱਤਰ ਥੇ ਜੋ ਕੁਣਕੇ ਕੇ ਭਾਗ ਗਏ ਕਿ ਠੁਣਕੇ ਸੇ ਜਦ ਐਸਾ ਸਮਾਂ ਹੁੰਦਾ ਨਾ ਥੋੜ੍ਹੇ ਖੜ ਜਾਂਦੇ ਬਾਕੀ ਸਭ ਅੱਲਾ ਬੇਲੀ ਪੀਰ ਮਲਾ ਫੇਰ ਨਹੀਂ ਖੜਦੇ ਹੁੰਦੇ
ਜਦੋਂ ਵਕਤ ਇਨਸਾਨ 'ਤੇ ਆਉਣ ਪੈਂਦੇ ਸੱਪ ਰੱਸੀਆਂ ਦੇ ਬਣ ਬਣ ਡੰਗ ਜਾਂਦੇ। ਬੁਰੇ ਭਲੇ ਦੀ ਕੋਈ ਨਹੀਂ ਪਰਖ ਕਰਦਾ, ਯਾਰ ਯਾਰਾਂ ਤੋਂ ਪਾਸਾ ਵੱਟ ਜਾਂਦੇ। ਚੱਕਰ ਭਾਵੀ ਦਾ ਜਿਨ੍ਹਾਂ ਦੇ ਪਿਆ ਸਿਰ 'ਤੇ, ਅੰਮ੍ਰਿਤ ਸਮਝ ਕੇ ਜ਼ਹਿਰ ਨੂੰ ਚੱਟ ਜਾਂਦੇ। ਮਰਨਾ ਜਿਨ੍ਹਾਂ ਦੀ ਯਾਦ ਹੈ ਸਾਈਂ ਲੋਕਾ, ਲਾਹਾ ਇਸ ਜਹਾਨ 'ਚੋਂ ਖੱਟ ਜਾਂਦੇ। ਜਿਨ੍ਹਾਂ ਨੂੰ ਪਤਾ ਇੱਕ ਦਿਨ ਤੁਰ ਜਾਣਾ, ਕਿਉਂ ਨਾ ਆਪਣੇ ਭਲੇ ਦਾ ਕਾਰਜ ਕਰ ਲਈਏ, ਉਹ ਲਾਹਾ ਲੈ ਜਾਂਦੇ। ਥੋੜ੍ਹੇ ਜਿਹੇ ਰਹਿ ਜਾਂਦੇ ਨੇ ਸਤਸੰਗ ਜੀ, ਗਿਣਤੀ ਘੱਟ ਜਾਂਦੀ ਹੈ। ਫਿਰ ਅਸਲ ਵਿੱਚ ਜਦੋਂ ਸਾਡੀਆਂ ਮਾਈਆਂ ਦਾਣੇ ਛਾਣਦੀਆਂ ਹੁੰਦੀਆਂ ਸੀ ਨਾ ਚਾਨਣੇ ਨਾਲ, ਅਤੇ ਜਿਹੜੀ ਮੰਮਣੀ ਜਾਂ ਰੋਡ ਰਾਡ ਥੱਲੇ ਡਿੱਗ ਪੈਂਦੇ, ਦਾਣੇ ਦਾਣੇ ਰਹਿ ਜਾਂਦੇ ਸਨ ਛਾਨਣੇ 'ਚ। ਵੈਸੇ ਦੁੱਖ ਵਿੱਚ ਪਤਾ ਲੱਗ ਜਾਂਦਾ ਆਪਣਾ ਕੌਣ ਹੈ। ਭੀੜ ਬੜੀ ਹੁੰਦੀ ਹੈ ਪਰ ਆਪਣੇ ਥੋੜ੍ਹੇ ਹੁੰਦੇ ਨੇ ਉਹਦੇ 'ਚ, ਉਸ ਵੇਲੇ ਪਤਾ ਲੱਗਦਾ ਵੀ ਕੌਣ ਹੈ ਆਪਣਾ। ਸਭ ਕਿਨਾਰਾ ਕਰ ਜਾਂਦੇ ਨੇ ਸਾਈ। ਫਿਰ ਸਤਸੰਗ ਜੀ, ਗੁਰੂ ਸਮਰੱਥ ਹੈ, ਸਤਿਗੁਰੂ ਮੇਰਾ ਸਰਬ ਪ੍ਰਿਤਪਾਲਾ, ਸਤਿਗੁਰੂ ਮੇਰਾ ਮਾਰ ਜਿਵਾਲਾ ਹੈ। ਗੁਰੂ ਵਿੱਚ ਤਾਕਤ ਹੈ। ਆਪਣੀ ਵਿਚਾਰ ਨੌਵੇਂ ਪਾਤਸ਼ਾਹ ਦੀ ਵੀ ਚੱਲ ਰਹੀ ਹੈ ਨਾ ਕੱਲ੍ਹ, ਅਤੇ 6-7 ਸਾਲ ਦੀ ਉਮਰ ਹੋ ਗਈ ਮਹਾਰਾਜ ਦੀ, ਨੌਵੇਂ ਪਾਤਸ਼ਾਹ ਮਹਾਰਾਜ ਦੀ। ਬੱਚਿਆਂ ਨਾਲ ਖੇਡਦੇ ਨੇ, ਓਡੇ ਕੁ ਨਾਲ ਹਮਜੋਲੀ ਸਾਥੀ ਨੇ, ਲੁੱਕਣ ਮੀਟੀ ਆਪਣੇ ਸਾਥੀਆਂ ਨਾਲ ਖੇਡਦੇ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ। ਸ਼ਾਮ ਪੈ ਗਈ, ਹਨੇਰਾ ਪੈ ਗਿਆ, ਖੱਤਰੀਆਂ ਦੇ ਮੁੰਡਾ ਮੋਹਣ ਉਹਦੇ ਸਰਦਾਈ ਰਹਿ ਗਏ, ਅਤੇ ਗੁਰੂ ਤੇਗ ਬਹਾਦਰ ਬਾਬਾ ਟਲ ਰਹੇ, ਕਹਿੰਦੇ ਜਾਓ ਆਪਣੇ ਘਰ ਆਰਾਮ ਕਰੋ, ਜਾ ਕੇ ਕੱਲ੍ਹ ਨੂੰ ਮੋਹਣ ਤੋਂ ਦਾਈ ਲਵਾਂਗੇ। ਦੂਜੇ ਦਿਨ ਸ਼ਾਮ ਨੂੰ ਇਕੱਠੇ ਕਰਕੇ ਸਾਥੀ ਆ ਗਏ ਬਾਬਾ ਟਲ ਰਹੇ। ਇੱਕ ਆਪਣਾ ਮੰਜੋਲੀ ਭੇਜਿਆ, ਜਾਓ ਮੋਹਣ ਨੂੰ ਬੁਲਾ ਕੇ ਲਿਆਓ, ਸਾਡੀ ਦਾਈ ਦੇਵੇ। ਉਹਨੇ ਜਾ ਕੇ ਦਰਵਾਜ਼ਾ ਖੜਕਾਇਆ, ਉਹ ਮੋਹਣ ਦੀ ਮਾਂ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ। ਬਾਬਾ ਟਲ ਰਹੇ ਮੋਹਣ ਨੂੰ ਬੁਲਾਉਂਦੇ ਨੇ, ਉਹਨਾਂ ਦੀ ਦਾਈ ਕਾਲੇ ਦੇ ਸਿਰ ਰਹਿ ਗਈ ਸੀ, ਆ ਕੇ ਦੇਵੇ। ਆ ਕੇ ਕਹਿੰਦੇ ਬਾਬਾ ਟਲ ਰਹੇ ਜੀ, ਉਹ ਤੁਹਾਡਾ ਸਾਥੀ ਮੋਹਣ ਸੱਪ ਲੜ ਗਿਆ ਰਾਤ, ਉਹਨੂੰ ਮਰ ਗਿਆ। ਬਾਬਾ ਟਲ ਰਹੇ ਕਹਿੰਦਾ ਮਰਿਆ ਨਹੀਂ, ਦਾਈ ਦੇਣ ਦਾ ਮਾਰਾ ਪੱਜ ਬਣਾ ਕੇ ਪਿਆ ਹੈ। ਨਹੀਂ ਬਾਬਾ ਜੀ, ਰਾਤ ਸੱਪ ਡੱਸ ਕੇ ਮਰ ਗਿਆ, ਸਾਰੇ ਸੰਬੰਧੀ ਇਕੱਠੇ ਹੋਏ ਨੇ, ਰੁਦਨ ਕਰ ਰਹੇ ਨੇ। ਬਾਬਾ ਟਲ ਰਹੇ ਕਹਿੰਦੇ ਮਾਤਾ ਆਵਾਜ਼ ਮਾਰ ਜਾ ਕੇ ਉਹਨੂੰ, ਅਤੇ ਉਹਦੀ ਮਾਤਾ ਕਹਿੰਦੀ ਬਾਬਾ ਟਲ ਰਹੇ ਅੱਗੇ ਸੁੱਤਾ ਹੁੰਦਾ ਸੀ, ਮੈਂ ਆਵਾਜ਼ ਮਾਰਦੀ ਸੀ ਉੱਠ ਪੈਂਦਾ ਸੀ, ਹੁਣ ਉਸ ਨੀਂਦ ਸੁੱਤਾ ਜਿੱਥੇ ਮੇਰੀ ਆਵਾਜ਼ ਮਾਰੇ ਤਾਂ ਉੱਠਦਾ ਨਹੀਂ ਹੈ। ਜਿਹੜੀ ਨੀਂਦ ਆਪਾਂ ਨੂੰ ਸਾਰਿਆਂ ਨੂੰ ਇੱਕ ਦਿਨ ਆਉਣੀ ਹੈ। ਕਬੀਰ ਸੂਤਾ ਕਿਆ ਕਰੇ, ਉੱਠ ਕੇ ਨਾ ਜਪਹਿ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਂਡ ਪਸਾਰ। ਵਿਹੜੇ ਦੇ ਵਿੱਚ ਚਾਦਰ ਤਾਣ ਕੇ ਉੱਤੇ ਲੰਮੀਆਂ ਤਾਣ ਕੇ ਪਿਆ ਹੋਏਗਾ, ਕਿਸੇ ਨੇ ਨਹੀਂ ਠਾਣਾ ਉੱਠਿਆ ਕਰ ਅੰਮ੍ਰਿਤ ਵੇਲੇ, ਕਿਤੋਂ ਸੁਖਮਨੀ ਸਾਹਿਬ ਦੀ ਆਵਾਜ਼ ਆ ਰਹੀ ਹੈ, ਕਿਤੋਂ ਜਪਜੀ ਸਾਹਿਬ ਦੇ ਪਾਠ ਦੀ ਆਵਾਜ਼ ਆ ਰਹੀ ਹੈ, ਕਿਤੋਂ ਨਿਤਨੇਮ ਦੀ ਆਵਾਜ਼ ਆ ਰਹੀ। ਕਿੰਨਾ ਗਾਫਲ ਹੋ ਕੇ ਰੱਬ ਨੂੰ ਭੁਲਾ ਕੇ ਪਿਆ। 8 ਵਜੇ ਦਾ ਰਾਤ ਦਾ ਪਿਆ, ਸਵੇਰ ਦੇ 5 ਵੱਜ ਚੁੱਕੇ ਨੇ, 8-9 ਘੰਟੇ ਹੋ ਗਏ ਨੇ, ਮੰਜੇ ਨੂੰ ਸਜ਼ਾ ਲੱਗੀ ਹੋਈ ਹੈ ਵੀ ਮੇਰਾ ਖਿਹੜਾ ਕਦੋਂ ਛੁੱਟੇਗਾ। ਇੰਨਾ ਗਾਫਲ ਹੋ ਕੇ ਪਰਮਾਤਮਾ ਨੂੰ ਭੁੱਲ ਕੇ ਨਹੀਂ ਜਾ ਕੇ ਦਰਸ਼ਨ ਕੀਤੇ, ਨਹੀਂ ਹਾਜ਼ਰੀ ਭਰੀ। ਜਿਹੜੇ ਗੁਰਮੁਖ ਅੰਮ੍ਰਿਤ ਵੇਲੇ ਜਾਗਦੇ ਨੇ, ਦਰਸ਼ਨ ਕਰਦੇ ਨੇ ਸੱਚੇ ਪਾਤਸ਼ਾਹ ਦੇ, ਉਹਨਾਂ ਦੇ ਚਿਹਰੇ ਦੂਜਿਆਂ ਨਾਲ ਨਿਆਰੇ ਹੁੰਦੇ ਨੇ, ਸਤਸੰਗ ਉਹਨਾਂ ਦੇ ਮੁੱਖ ਉਜਲੇ ਹੁੰਦੇ ਨੇ। ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰਦਰਸ਼ਨ ਦੇਖ ਨਿਹਾਲੀ ਕਰਕੇ ਦੇਖੇ ਤਾਂ ਭਲਾ ਕੋਈ ਆਪਣਾ ਨਿਯਮ ਬਣਾ ਲਵੇ ਵੀ ਸੱਚੇ ਪਾਤਸ਼ਾਹ ਦੇ ਦਰਸ਼ਨ ਕਰੇ, ਕਿਰਪਾ ਕਿਉਂ ਨਹੀਂ ਹੁੰਦੀ, ਵਰਤਦੀਆਂ ਨੇ ਬਖਸ਼ਿਸ਼ਾਂ ਫਿਰ ਉਹਨਾਂ ਦੇ।
ਬਾਬਾ ਟੱਲ ਰਹੇ ਅੱਗੇ ਅੱਗੇ ਅਤੇ ਮਗਰ ਸਾਥੀ ਸਾਰੇ ਆ ਗਏ। ਕੱਪੜਾ ਲਾਹਿਆ ਮੂੰਹ ਤੋਂ ਮੋਣ ਦੇ, ਗਲ 'ਚ ਪਾਈ ਖੁੰਡੀ ਜਿਹੜੇ ਹੱਥ 'ਚ ਫੜੀ ਸੀ, ਖਿੱਚ ਕੇ ਬੈਠਾ ਕਰ ਲਿਆ। ਕਹਿੰਦਾ ਚਲੋ ਦਾਈ ਦੇ ਪੱਜ ਬਣਾ ਕੇ ਪਿਆ। ਖੱਤਰੀਆਂ ਦਾ ਮੁੰਡਾ ਮਰਿਆ ਪਿਆ ਸੀ ਜਿਹੜਾ, ਰਾਤ ਦਾ ਸੱਪ ਲੜ ਗਿਆ ਸੀ, ਉੱਠ ਕੇ ਬਾਬਾ ਟੱਲ ਰਾਏ ਨਾਲ ਖੇਡਣ ਲੱਗ ਪਿਆ। ਇਹ ਗੱਲ ਜੰਗਲ ਦੀ ਅੱਗ ਵਾਂਗੂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਫੈਲ ਗਈ। ਉਹ ਗੁਰੂ ਤਾਂ ਸਮਰੱਥ ਹੈ, ਗੁਰੂ ਕੇ ਪੁੱਤਰ ਵੀ ਘੱਟ ਨਹੀਂ ਸਾਧ ਸੰਗਤ, ਗੁਰੂ ਵੀ ਸਮਰੱਥ ਹੈ, ਗੁਰੂ ਤਾਂ ਸਮਰੱਥ ਹੈ ਹੀ। ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕਰ ਦਿੱਤਾ ਸੀ ਕਿ ਜਿੰਨਾ ਚਿਰ ਅਸੀਂ ਸਰੀਰ ਕਰਕੇ ਗੋਇੰਦਵਾਲ ਸਾਹਿਬ ਦੇ ਵਿੱਚ ਰਹਾਂਗੇ, ਇੱਥੇ ਮੌਤ ਨਹੀਂ ਆਏਗੀ ਕਿਸੇ ਦੀ। ਅਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੰਮਣ ਦਾ ਪੁੱਤਰ ਮੂਸਣ, ਜਿਹਦਾ ਸਿਰ ਵੱਢ ਲਿਆ ਸੀ ਸੰਮਣ, ਦੁਕਾਨ 'ਚੋਂ ਆਪਣੇ ਪੈਸੇ ਲੈਣ ਗਿਆ ਪਾੜ ਲਾ ਕੇ, ਚੋਰੀ ਕਰਨ ਨਹੀਂ ਸੀ ਗਿਆ, ਸੇਠ ਕੋਲ ਮਾਇਆ ਜਮ੍ਹਾਂ ਸੀ, ਉਹ ਮੁੱਕਰ ਗਿਆ ਸੀ। ਦੁਕਾਨ 'ਚੋਂ ਲੈਣ ਗਿਆ ਅਤੇ ਸੇਠ ਜਾਗ ਪਿਆ, ਰੱਸਾ ਫੜ ਕੇ ਨਿਕਲ ਰਿਹਾ ਸੀ ਮੂਸਣ, ਲੱਤਾਂ ਨੂੰ ਜੱਫਾ ਮਾਰ ਲਿਆ। ਕੋਸ਼ਿਸ਼ ਕਰਦਾ ਰਿਹਾ ਉਹਦਾ ਪਿਤਾ ਸੰਮਣ, ਨਹੀਂ ਮੂਸਣ ਨਿਕਲ ਸਕਿਆ। ਅਤੇ ਮੂਸਣ ਕਹਿੰਦਾ ਪਿਤਾ ਜੀ, ਕਿਸੇ ਨੇ ਨਹੀਂ ਆਖਣਾ ਸਿੱਖ ਆਪਣੀ ਮਾਇਆ ਲੈਣ ਗਏ ਸੀ, ਦੁਨੀਆ ਕਹੇਗੀ ਸਿੱਖ ਚੋਰੀਆਂ ਕਰਕੇ ਲੰਗਰ ਛਕਾਉਂਦੇ ਨੇ ਗੁਰੂ ਨੂੰ, ਗੁਰੂ ਦੇ ਨਾਮ ਨੂੰ ਲਾਜ ਲੱਗੇਗੀ, ਹੁਣ ਤੁਸੀਂ ਇਉਂ ਕਰੋ ਮੇਰਾ ਸਿਰ ਕੱਟ ਲਓ, ਸਿਰ ਤੋਂ ਪਛਾਣ ਆਉਂਦੀ, ਜਾਓ ਸੇਵਾ ਕਰਕੇ ਖੁਸ਼ੀਆਂ ਲਓ। ਸਤਸੰਗ ਜੀ, ਤਾਂ ਹੀ ਜਿਹੜੀ ਮਹਿੰਗੀ ਵਸਤੂ ਹੁੰਦੀ ਹੈ ਨਾ, ਉਹਨੂੰ ਖਰੀਦਣ ਵਾਲੇ ਗਾਹਕ ਥੋੜ੍ਹੇ ਜਿਹੇ ਹੁੰਦੇ ਆ। ਤੁਸੀਂ ਦੇਖਿਆ ਸੁਨਿਆਰਿਆਂ ਦੀ ਦੁਕਾਨ 'ਤੇ ਕਦੀ ਭੀੜ ਦੇਖੀ ਹੈ? ਇੱਕ ਅੱਧੇ ਬੈਠਾ ਹੁੰਦਾ। ਆ ਪਰਚੂਨ ਦੀ ਦੁਕਾਨ 'ਤੇ ਵੇਖ ਲਓ ਕਿਵੇਂ ਧੱਕਾ ਪੈਂਦਾ ਹੁੰਦਾ। ਇਹ ਖੰਨਿਓ ਤਿੱਖੀ ਵਾਲੋ ਨਿੱਕੀ, ਇਹ ਤਮਾਰਗ ਜਾਣਾ ਹੈ ਤਾਂ ਬੜੀ ਮਹਿੰਗੀ। ਖੰਡੇ ਦੀ ਧਾਰ ਤੋਂ ਤਿੱਖੀ ਹੈ, ਵਾਲ ਤੋਂ ਬਰੀਕ ਹੈ ਸੂਖਮ। ਪਰ ਸਾਧ ਸਿੰਘ ਜੀ, ਇੱਥੇ ਇਸ ਮਾਰਗ ਦੇ ਪਾਂਧੀ ਰੋਜ਼ ਹੀ ਅੰਮ੍ਰਿਤ ਛੱਕ ਰਹੇ ਨੇ, ਰੋਜ਼ ਹੀ ਗੁਰੂ ਵਾਲੇ ਬਾਣੀ ਨਾਲ ਜੁੜ ਰਹੇ ਨੇ। ਗੁਰੂ ਅਮਰਦਾਸ ਮਹਾਰਾਜ ਦਾ ਵਚਨ ਹੈ ਕਿ ਗੱਲਾਂ ਵਾਲੀ ਸਿੱਖੀ ਨਹੀਂ ਹੈ, ਕਿ ਗੱਲਾਂ ਬਾਤਾਂ ਨਾਲ ਹੀ ਸਿੱਖੀ ਪ੍ਰਾਪਤ ਹੋ ਜਾਂਦੀ ਹੈ। ਜਿਉਂਦੇ ਮਰ ਜਾਣਾ ਜੀ ਸਿੱਖੀ ਕਮਾਉਣੀ ਔਖੀ, ਜਿਉਂਦੇ ਮਰ ਜਾਣਾ ਸਿੱਖੀ ਕਮਾਉਣੀ ਔਖੀ, ਹੋ ਜਿਉਂਦੇ ਮਰ ਜਾਵਣਾ ਜਾਉਂਦੇ ਮਰ ਜਾਣਾ ਜੀ ਸਿੱਖੀ ਕਮਾਉਣੀ, ਜਾਉਂਦੇ ਮਰ ਜਾਣਾ ਭਾਈ ਸਿੱਖੀ ਕਮਾਉਣੀ ਔਖੀ, ਪੁੱਤਰ ਅਤੇ ਜਵਾਨ। ਪਿਤਾ ਨੂੰ ਕਹਿੰਦਾ ਮੇਰਾ ਸਿਰ ਕੱਟ ਲੈ, ਗੁਰੂ ਦੇ ਨਾਮ ਨੂੰ ਲਾਜ ਲੱਗ ਜਾਏਗੀ। ਸਿੱਖ ਇਹ ਵੀ ਨਹੀਂ ਸੋਚਦਾ ਮੈਂ ਨਾਈ ਦੀ ਕੁਰਸੀ 'ਤੇ ਬਹਿਣ ਲੱਗਾ, ਲੋਕ ਮੈਨੂੰ ਕੀ ਆਖਣਗੇ, ਮੋਟਰਸਾਈਕਲ ਦੇ ਮਗਰ ਲਿਖਾਈ ਫਿਰਦਾ ਪੁੱਤ ਸਰਦਾਰਾਂ ਦੇ, ਅਤੇ ਚੱਲਿਆ ਕਿੱਧਰ ਹੈ ਬਾਈ? ਤੇਰੇ ਗੁਰੂ ਦੇ ਨਾਮ ਨੂੰ ਲਾਜ ਨਹੀਂ ਲੱਗਦੀ? ਜਿਹੜੇ ਗੁਰੂ ਨੇ ਆਖਿਆ ਸੀ ਇਨ ਪੁੱਤਰਨ ਕੇ ਸੀਸ ਪਰਿਵਾਰ ਦੀ ਏ ਸੁੱਤ ਚਾਰ, ਇਹ ਨਹੀਂ ਤੇਰੇ ਮਨ 'ਚ ਆਈ ਕਦੇ? ਉਹ ਮੈਨੂੰ ਆਪਣੇ ਪੁੱਤਰ ਵਾਰ ਕੇ ਦਸਵੇਂ ਪਾਤਸ਼ਾਹ ਨੇ ਪੁੱਤਰ ਆਖਿਆ ਸੀ,
चेहरा देखा करो शीशे अगे खड़ के, मेरा गुरु के पुत्रां वर्गा ही है कि एक्टरां वर्गा लगता। देखो सिखां दे पुत्र नचार बनन तुर पए ने। उह बनना सी बाबा अजीत सिंह दे भरा, ते हुण बनदे ने, हुण किहदे वर्गा लगदा भला, फलाणे नचार वर्गा ही लगना पिया, बाबा अजीत सिंह वर्गा नहीं लगदा। तुसीं फैन लिखिया करो बाबा अजीत सिंह दे, लिखिया करो भाई तारू सिंह दे फैन। असीं फैन बाबा दीप सिंह जी दे, असीं तली ते धर के खंडा वाहुण वालिआं दे फैन, नचारां दे फैन नहीं। असीं जिहड़े नच के कमाउंदे ने पैसा, असीं उहदे फैन नहीं नहीं, असीं बंद बंद कटाउण वालिआं दे फैन। जिहड़े छातियां ताणदे ने गोलियां दे अगे, असीं उहनां दे फैन हुंदे आ। जिन्हां दीआं वारां ढाडी गाउंदे आ दरबारां च खड़ के, असीं उहनां दे फैन आ। सानू फकर है हरसाज सिंह जी किधर तुर पई, पढ़ी लिखी नौजवानी नचार बन। गतका सीखना सी, शास्त्र विद्या सीखना सी, डांस सीख रहे जी डांस। ये तो अंग्रेजी जां पंजाबी जी की कहिंदे ने, नचार बनना सीख रहा मैं हुण। कित्थे शास्त्र विद्या मार्शल कौम की निशानी, तो कित्थे नचार। किन्नी कु गिरावट चा पा चुके साध संग। खैर बेनती करिए, समाप्ति का समय है। पुत्र कह रहा पिता जी देर ना करो, हुण दिन दा चढ़ा हुंदा जांदा, सिर कट लो मेरा, इक्को ही है जवान है नाले। पुत्र वाले बैठे हो, तुहानू फोन आ जाए काके नूं बुखार चढ़ गया, घर नहीं बह सकते तुसीं, इत्थे दवान नहीं सुनना। सुरसाध सिंह जी सोचा तो भाई सम्मन ने भी बड़ी बारी होना ना, किवें हथ चलिया होना पुत्र की गर्दन ते तलवार। सिर ला लिया, धड़ डिग पिया दुकान च, सिर लैके आ गया घर। इधर उत्तों की पहुंचया जे घर, सेठ भी आ गया सिखा, बिपता दे पहाड़ डिग पए मेरे ते आ के, मेरी दुकान च कोई बंदा वढ़ के सट गया, जिन्नी माया कहेंगा मैं तैनू दे। जिहड़ा कहिंदा सी कोई लै गया मैं फिर दिया, चंदू ने दबकाया सी ना इहनू। भाई सम्मण कहिंदा सेठ जी माया दी कोई गल नहीं, तू समां आए ते धोखा दे गया, ये कार्ज तेरा मैं कर दिंदा। जा के अपने पुत्र दा शरीर जिथे सिर पिया सी नाल धट लिया के रखता, उत्ते चादर पाती लिया के रस्त बस सवेरे लंगर पकाना शुरू करता। लंगर पक रहा, पंजवें पातशाह संगत समेत आ गए, पंगत सद गईं, महाराज बैठ के लिया के प्रसाद रखे अगे गुरु अर्जन देव जी महाराज। छको महाराज संगत नूं छकाइए। वो भाई सम्मण जिदन तुसीं टाइम लैन गए सी बेनती करन, तेरा जवान पुत्र नाल सी मूसण, संगत बैठी सी ना, वेला भरिया संगत नाल, महाराज सेवा करदा रहा, सौं गया जा के, जा जगा के लिया फिर छकांगे लंगर। अंदर जा के मुड़िया, लियाया नहीं, समझ गया गुरु घट घट दी जानना कि तो पढ़दे पा रहे हैं सिखा, सवेरे उत्तों दी पा लेना गात्रा ते रात नूं डफ लेना है, सब पता है उन्हूं, तेनू छडाना नहीं किसी ने जमा तो। फिर धोखा दुनिया नाल थोड़ा बहुता चिर चलता है, गुरु नाल धोखा नहीं चलता। त्यार पर त्यार हो के चलो तो भला होना, कुछ नहीं सवारे दा किसी ने, नरकां दे अधिकारी। हाथ जोड़ ले सच्चे पातशाह, जिहड़ी नींद विच मूसन सुत्ता उत्थों जग गया कोई नहीं कदे, जे जगाउणा फिर आप आवाज मार। पंजवें पातशाह कहिंदे पुत्तर मूसन, उदन तां कहिंदा सी आ के दर्शन दिओ, चरण पाओ, प्रसाद छको, अज सेवा नहीं करदा आ के संगत। पुत्तर मूसन सत्संग लोकी कहिंदे ने मारने बकरे बन्ने होए सी उत्थे, गुरु भी पखंड करता हुंदा कदे, मंगे सिर ते वड्डे बकरे, तां पखंड होर किनू कहिंदे ने सत्संग, कहना होर कुछ करना उहनू पखंड कहिंदे ने।
गुरु के जीवन में यह गल नहीं मिलेगी, जो कहा उही करया महाराज ने। सो बेनती है, वो सिर धड़ दे नाल जुड़ गया, वाहिगुरू वाहिगुरू करदा मुसन अंदरों तुरिया। जिहदे प्यो नूं पता होवे हुण पहलां सिर लहदा पिया सी, जो देखिया ना मुसन आउंदा सुध भुल गया भाई सम्मण, रो रो के चरणां दे धो दित्ते चरण महाराज दे, दूआं दे सिर ते हत्थ धरिया। धन गुरु अर्जन देव जी महाराज ने बख्शिशां करदे ने, ओ सम्मण ਕੁਰਬਾਨੀ ਤੋਂ ਬੜੀ ਵੱਡੀ ਕੀਤੀ ਹੈ, ਪੁੱਤਰ ਦਾ ਸਿਰ ਵੱਢਣਾ ਕਿਤੇ ਸੋਚ ਨਹੀਂ ਸਕਦੇ, ਪਰ ਮਾਂ ਨਾ ਕਰੀ ਇਸ ਗੱਲ ਦਾ ਕਦੇ। ਰਾਵਣ ਨੇ 10 ਦਿਨ ਵੱਢ ਕੇ ਸਿਰ ਭੇਟਾ ਕਰਦਾ ਸੀ ਤਾਂ ਉਹਦਾ ਇਸ਼ਟ ਉਹਨੂੰ ਫਿਰ ਸਿਰ ਦੇ ਦਿੰਦਾ ਸੀ। ਸਿਰ ਇੱਕੋ ਹੀ ਸੀ, 10 ਵਾਰੀ ਨਵਾਂ ਸਿਰ ਮਿਲਿਆ, ਦਹਿ ਸਿਰਾ ਨਾਉ ਪੈ ਗਿਆ। ਗੁਰੂ ਮਾਰ ਨੇ ਪ੍ਰਮਾਣ ਦਿੱਤਾ ਬਾਣੀ 'ਚ, ਸੰਮਣ ਚੌ ਬੋਲੇ ਦੀ ਬਾਣੀ 'ਚ, ਸੰਮਣ ਇਹਨੂੰ ਜਮਕੀ ਕਹਿੰਦੇ ਨੇ, ਥੋੜ੍ਹਾ ਜਿਹਾ ਰੁਕ ਜਾਣਾ, ਇੱਕ ਵਿਸ਼ਰਾਮ ਇੱਕ ਜਮਕੀ। ਸੰਮਣ ਚੋ ਇਸ ਪ੍ਰੇਮ ਕੀ ਦਮ ਕਿਹੋ ਹੋਤੀ ਸਾਟ, ਰਾਵਣ ਹੁਣ ਤੇ ਰੰਕ ਨਹਿ। ਉਹ ਕੋ ਕੰਗਾਲ ਥੋੜ੍ਹਾ ਸੀ ਰਾਵਣ, ਸੋਨੇ ਦੇ ਘਰ ਜਿਹਦੇ, ਸਾਰੀ ਲੰਕਾ ਸੋਨੇ ਦੀ, ਜਿਨ ਸਿਰ ਦੀਨੇ ਕਾਠ, ਸਿਰ ਕੱਟ ਕੇ ਆਪਣੇ ਇਸ਼ਟ ਅੱਗੇ ਭੇਟਾ ਕਰਦੇ। ਗੁਰੂ ਰੱਖਿਆ ਵੀ ਕਰਦਾ, ਬਖਸ਼ਿਸ਼ਾਂ ਵੀ ਕਰਦਾ ਸਾਧ ਸੰਗ। ਕਿੰਨੇ ਕੁ ਪ੍ਰਮਾਣ ਦੇਈ ਜੀ ਇਹ ਤੁਹਾਨੂੰ। ਇੱਕ ਹਿੰਦੂ ਵੀਰ ਕਹਿੰਦਾ ਇਹ ਕਿਵੇਂ ਹੋ ਸਕਦਾ ਕਿ ਗੁਰੂ ਸਿੱਖ ਪਹਿਲਾਂ ਲੈ ਰਵੇ ਅਤੇ ਫਿਰ ਜਿਉਂਦੇ ਕਰ ਦੇਵੇ। ਸਿੱਖ ਕਹਿੰਦਾ ਨਹੀਂ ਹੁੰਦਾ, ਕਹਿੰਦਾ ਕਿਵੇਂ ਹੋ ਸਕਦਾ, ਕਹਿੰਦਾ ਜਿਵੇਂ ਸ਼ਿਵਜੀ ਭਗਵਾਨ ਨੇ ਗਣੇਸ਼ ਨੂੰ ਜਿਉਂਦਾ ਕਰਤਾ, ਹਾਥੀ ਦਾ ਸਿਰ ਹੀ ਲਾਤਾ ਉਹਦੇ ਸਿਰ 'ਤੇ। ਚੁੱਪ ਕਰ ਗਿਆ, ਕਹਿੰਦਾ ਹੋ ਤਾਂ ਸਕਦਾ। ਇਸ ਕਰਕੇ ਆਪਾਂ ਸੰਗਤ 'ਚ ਆਉਂਦੇ ਹਾਂ, ਸਿੱਖਣ ਆਉਂਦੇ ਹਾਂ ਰੋਜ਼ ਹੀ। ਕਹਿੰਦਾ ਗੁਰੂ ਨੇ ਤਾਂ ਸਿੱਖਾਂ ਦੇ ਸਿਰ ਲਾ ਕੇ ਜਿਉਂਦੇ ਕਰਤਾ ਸੀ, ਉਹ ਸ਼ਿਵਜੀ ਭਗਵਾਨ ਨੇ ਤਾਂ ਹਾਥੀ ਦੇ ਹੀ ਵੱਢ ਕੇ ਜੋੜਦਾ ਆਪਣੇ ਪੁੱਤਰ ਦੇ ਸਿਰ 'ਤੇ, ਅਤੇ ਸਾਰੇ ਦੇਵਤਿਆਂ ਦਾ ਮੁਖੀ ਵੀ ਬਣਾਤਾ ਫਿਰ, ਵੀ ਜੇ ਗਣੇਸ਼ ਦੀ ਪੂਜਾ ਕਰੋਗੇ ਤਾਂ ਬਾਕੀ ਦੇਵਤਿਆਂ ਦੀ ਲੱਗਣੀ ਲੱਗਣੀ ਕੋਈ ਨਹੀਂ ਤੁਹਾਨੂੰ। ਉੱਥੇ ਵੀ ਚੱਲ ਜਾਂਦਾ ਕੰਮ 2 ਨੰਬਰ ਵਾਲਾ। ਸੋ ਬੇਨਤੀ ਹੈ ਸਾਧ ਸੰਗਤ ਜੀ, 5 ਸਿੱਖਾਂ ਨੇ ਸਿਰ ਦਿੱਤੇ, ਪਹਿਲਾਂ ਦਇਆ ਲਾਹੌਰ ਤੋਂ, ਫਿਰ ਧਰਮ ਤੁਹਾਡਾ ਇਲਾਕਾ, ਇਹ ਇਤਿਹਾਸਕ ਇਲਾਕਾ ਹੈ ਵੱਡੇ ਭਾਗ, ਜਿੱਥੋਂ ਦਾ ਸਿੱਖ ਜਾ ਕੇ ਅਨੰਦਪੁਰ ਸਾਹਿਬ ਭਾਈ ਧਰਮ ਚੰਦ ਜੱਟ ਘਰਾਣੇ 'ਚੋਂ ਜਾ ਕੇ ਸੀਸ ਭੇਟਾ ਕੀਤਾ। ਇਹਨੂੰ ਦਿੱਲੀ ਦਾ ਇਲਾਕਾ ਕਹਿੰਦੇ ਸੀ, ਹਸਤਨਾਪੁਰ ਨੂੰ। ਦਿੱਲੀ ਦੇ ਇਲਾਕੇ 'ਚੋਂ ਧਰਮ ਗਿਆ, ਲਾਹੌਰ ਤੋਂ ਦਇਆ ਆ ਗਈ, ਅਤੇ ਫਿਰ ਹਿੰਮਤ ਕਿੱਥੋਂ ਆਈ। ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਰਤੀ ਉਚਾਰੀ ਸੀ ਨਾ, ਗਗਨ ਮੈਂ ਥਾਰ ਰਵ ਚੰਦ ਦੀਪਕ ਬਣੇ ਤਾਰਕ ਮੰਡਲ ਜਨਕ ਮੋਤੀ, ਉੱਥੋਂ ਚੱਲ ਕੇ ਆਈ ਹਿੰਮਤ। ਫਿਰ ਬਲ ਆਇਆ ਮੁਹਕਮ, ਫਿਰ ਸਾਹਿਬ ਆ ਗਿਆ, ਅਕਾਲ ਪੁਰਖ ਸਾਹਿਬ ਉਹਨੂੰ ਆਖਿਆ। 5 ਸਿਰ ਲਏ, ਫਿਰ ਸੁਰਜੀਤ ਕੀਤਾ ਆਪਣੀ ਆਤਮਕ ਸ਼ਕਤੀ ਨਾਲ। ਸਤਿਗੁਰ ਮੇਰਾ ਸਰਬ ਪ੍ਰਤਪਾਲਾ ਹੈ, ਸਤਿਗੁਰ ਮੇਰਾ ਮਾਰ ਜਵਾਲਾ ਹੈ। ਗੁਰੂ ਸਮਰੱਥ ਹੈ, ਗੁਰੂ ਪਰਮੇਸ਼ਰ ਹੈ, ਗੁਰ ਪਰਮੇਸ਼ਰ ਏਕੋ ਜਾਨ। ਗੁਰੂ 'ਤੇ ਕਦੇ ਸਿੱਖ ਨੂੰ ਸ਼ੰਕਾ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ ਕਦੇ, ਕਿਵੇਂ ਨਹੀਂ ਕਹਿਣਾ ਕਦੇ ਗੁਰੂ ਪ੍ਰਤੀ, ਗੁਰੂ ਸਮਰੱਥ ਹੈ। ਫਿਰ ਅੰਮ੍ਰਿਤ ਤਿਆਰ ਕਰਕੇ ਉਹਨਾਂ 5 ਸਿੱਖਾਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾ ਦਿੱਤਾ। ਦਇਆ ਰਾਮ ਨੂੰ ਦਇਆ ਸਿੰਘ, ਧਰਮ ਚੰਦ ਨੂੰ ਧਰਮ ਸਿੰਘ, ਮੋਹਕਮ ਦਾਸ ਨੂੰ ਮੋਹਕਮ ਸਿੰਘ, ਫਿਰ ਹਿੰਮਤ ਰਾਏ ਨੂੰ ਹਿੰਮਤ ਸਿੰਘ, ਸਾਹਿਬ ਦਾਸ ਦਾ ਨਾਮ ਸਾਹਿਬ ਸਿੰਘ ਰੱਖ ਕੇ ਤਖਲਸ ਖਿਤਾਬ। ਇਹ ਮੇਰੇ 5 ਪਿਆਰੇ ਨੇ, ਸਭ ਤੋਂ ਪਿਆਰੇ ਮੈਨੂੰ ਇਹ 5 ਨੇ। ਭਾਈ ਪੰਥ ਵਿੱਚ ਬਹੁਤ ਨੇ, 5 ਕੇਵਲ 5 ਪਿਆਰੇ ਹੀ ਨੇ ਸਾਧ ਸੰਗ। ਜਿੱਥੇ ਗੁਰੂ ਦਾ ਸਤਿਕਾਰ ਹੋਏਗਾ ਉੱਥੇ 5 ਪਿਆਰਿਆਂ ਦਾ ਸਤਿਕਾਰ ਹੋਏਗਾ। ਜਦ ਦੇਗ ਵਰਤਾਈ ਜਾਂਦੀ, ਪਹਿਲਾਂ 5 ਪਿਆਰਿਆਂ ਦੀ ਦੇਗ ਵੈਸੇ ਵਰਤਾਉਣੀ ਚਾਹੀਦੀ ਹੈ 5 ਸਿੰਘਾਂ ਨੂੰ। ਪਹਿਲਾਂ ਤਾਂ ਚਲੋ ਗ੍ਰੰਥੀ ਦੇਖਦੇ ਸੀ ਵੀ ਸਿੰਘ ਵੀ ਹੈ, ਕੋਈ ਪਿੰਡ 'ਚ ਇੱਕ ਅੱਧੇ ਸਿੰਘ ਹੁੰਦਾ ਸੀ, ਹੁਣ ਤਾਂ ਬੜੀ ਕਿਰਪਾ ਗੁਰੂ ਮਹਾਰਾਜ ਦੀ,
सैकड़े हर नगर अमृतधारी सिंह ने माई भाई ने उत्थे पंज प्यारियां दा सत्कार है। फिर कलगीधर पातशाह कहिंदे हुण मेरे ते भी कृपा करो, मैनू भी अमृत छका के सिंह सजा दिओ। 33 साल तक कलगीधर पातशाह दा नाम गोबिंद राय रहा, 33 साल तक। विसाखी वाले दिन खंडे बट दा अमृत छक के गोबिंद सिंह महाराज दा नाम होया। इक्को ही गुरु होया दुनिया च, गुरु बन के अमृत छका रहा है, सेवक बन के अमृत मंग रहा है। वह प्रगट्यो मर्द अगमड़ा, जिदे वर्गा मर्द पहला धरती ते पैदा ही नहीं होया। वरियाम अकेला, वाहो वाहो गोबिंद सिंह आपे गुर चेला। अमृत पीवो सदा चिर जीवो, इहो हरस पीवै जन कोए, अमृत पीवै अमर सो होए। इस करके भाई ये झूठा शरीर है, माड़ी जी हवा विच चलती है, तुरिया फिरदा है, दावे वड्डे वड्डे बन रहा, पर कोई पता नहीं कदों इन्हें ढह ढेरी हो जाना है। अपने संगी साथी चंगा पले गया मेरे को, बस फोन आ गया भी होर कि नगारे वजने चंगे पले, बस सुस रुक गया साई, काढ़ो काढ़ो हो लग जाए। उदू पहला पहला टाइम हैगा आप अपने भले वास्ते, नहीं तो फिर मानस देह बहुर नहीं पावै, कशु उपाओ मुक्त का कर रे। अब समय कहाँ बसासा इस भांडे का, इतनक लागै ठणका। मिट्टी के भांडे की की गरंटी, कदों ठोकर लगी ठीकरियाँ खिलर जानियाँ। तो सतसंग जी झूठे शरीर दी हम आदमी हाँ एक दमी बस। अब समय मुड़ के मिले ना मिले, अमर छको गुरु वाले बनो, अपने जन में सफला करो। नौ जिन्हां ने अमर छकने लिखा के जायो बाबा ग्रंथी जी को, सेवा प्रबंधकों को, जे घर जा के मन बन जाए तैयार हो के, केसी स्नान नवे जा धोते बस्त्र पहन के, पंजे ककार पूरे करके 3 बजे इत्थे गुरद्वारा साहिब पहुँच जाना। कल दा दीवान दा टाइम है जिहड़ा 6 बजे तो 9 बजे तक है। आ 2 तां 7 तो 10 सी कल दे दीवान दा समा, सतसंग जी नोट कर लिओ, लेट ना होयो किते इत्थे 8:30 बजे आओ ते 9 बजे भोग पै जाए। 6 तो 9 दीवान दा टाइम है, संगत ने समय सिर पहुँच के पूरा पूरा लाहा लेना है। हुण सारे गज वज के गुरु देग कड़ाह प्रसादी देग महाराज दी हजूरी विच हाजर है। 3 हिस्सों विच आनंद साहिब दा पाठ गायन करिए, ते वरताउण वास्ते बेनती है भाई भाइयां वाले पासे ते माई माइयां वाले पासे। देग वरताउण दी सेवा वध गिनती च करन बीबियां माइयां, इधर भाई भी वध लग के देग वरतन तो बाद फिर महाराज सरूप जाणगे। फिर गुरु की संगत ने लंगर छक के बहुत पकवान पक्के आ संगतां वास्ते। अज असी लंगर दे दर्शन करन गए सी, क्योंकि गुरु का लंगर है। संगत नूं बेनती छक के जाना है भाई, काली नहीं करनी, लंगर छके बिना किसी माई भाई ने नहीं जाना। राम कली महला तीजा, नंद एको अहंकार सतगुर प्रसाद, आनंद पिया मेरी माए सतगुरु मैं पाया। सब दूता गावो हरी केरा, मन जिनी वसाया सतगुरु मैं। हर नाल रहो तू मन मेरे, दुख सा बिसारना कह नानक, मन मेरे सदा रहो हर नाले।
ਸਦਾ ਸਿਫਤ ਸਲਾਹਾਂ ਤੇਰੀ ਨਾ ਮਨ ਵਸਾਮੇ ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਪੰਚ ਦੂਤ ਤੁਧ ਵਸ ਕੀਤੇ ਕਾਲ ਕੰਚ ਸਮਾਰਿਆ ਆਨੰਦ ਸੁਣੋ ਵੱਡ ਭਾਗੀ ਹੋ ਸਗਲ ਮਨੋਰਥ ਪੂਰੇ ਸੰਤ ਸਾਜਨ ਪਏ ਸਰ ਤੇ ਪੂਰੇ ਗੁਰ ਤੇ ਜਾਣੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਕਰਮੀ ਆਪੋ ਆਪਣੀ ਕੇ ਨਿਰਣੈ ਕੇ ਦੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ